सतगुरु तेह प्रसाद सच होए। वाहिगुरु जी की फतेह। विघ्न विनाशन सोए। श्री नानक अंगद गुरु अमरदास पद बंद। रामदास अर्जन गुरु वर श्री हर गोबिंद। हरि राय हर कृष्ण गुर तेग बहादुर चंद। दसवें गोबिंद सिंह गुर नमो चरण अरबिंद। जिसमें अमृत ज्ञान है माणक भगत वैराग। गुरु ग्रंथ साहिब उदद बंदा कर अनुराग। श्री गुरु शब्द कमाए जिन जीते पंच बेकार। तिन संतन को बंदना सिर चरणन पर तार। तिन संतन को बंदना सिर चरणन पर तार। सतनाम श्री वाहिगुरु साहिब जी। रुदत पुकारे ऊच तब दे दूर सुनाई। श्रोन परी तुन गंग के बैठी जिस थाई। रुदत पुकारे ऊच तब वाहिगुरु जी का खालसा वाहिगुरु जी की फतेह। परम सम्मान योग गुरु खालसा सतसंग जीओ। सतगुरु ने अपार बख्शिश की थी। आप संगतां संध्या समय सतगुरु दे पावन पवित्र सोहणे दरबार दीआं हाजरियां भर रहे हो। भाई साहब भाई जसपाल सिंह जी विद्यार्थी दानवी टकसाल उन्हां दे कीर्तनी जथे ने सतगुरु दी अमृतमई बाणी दा रस पिन्ना मनोहर कीर्तन सरवण करवाया है। हुण कथा दा समा हो रहा है। आप संगतां लड़ीवार गुरबाणी दी कथा विचार सरवण कर रहे हो। छेवें पातशाह मीरी पीरी दे मालक बंदी छोड़ दाता दा इतिहास चल रहा है। गरीबन वाज सतगुरु जी ने 3 साल का वक्फा वडाली साहब दे विच गुजारिया है। फिर अपने पितामा की नगरी श्री अमृतसर साहिब आ गए हैं। गुरु घर के विरोधियों वालों पहला भी ते हुण भी
साहिबजादे गुरु हरगोबिंद साहब महाराज का जानी नुकसान करन दे लई कोई कसर बाकी नहीं छड़ी जा रही। पहला दाई नू भेजना, सपेले नू भेज के सप का डंग मरवाउण का यतन करना, फिर शराप देना, इस शीतला माता दा खाइया ने हर मुसीबत तो हर अटैक तो हर हमले तो हर दुख तकलीफ तो अकाल पुरख वाहिगुरु परमेश्वर ने रखिया कीती। तिथै तू समर्थ जिथै कोई नाहे, उथै तेरी रख अग्नि उदर माहे, सुन कै जम के दूत नाए तेरा छड जाहे। गुरु दा नाम लैके ही जमा तो छुटकारा मिल जांदा है। उस गुरु उते एक हुण होर घातक वार किया जा रहा है। खड़ावे ब्राह्मण नू लालच देके जहर देन दा यतन किया गया, वो प्रसंग चल रहा है। किवें वो मलेश दुष्ट पापी ब्राह्मण गुरु हरगोबिंद साहब महाराज नू चुबारे विच लै जांदा है, जहर दी पुड़ी दहीं दे विच मिला के जबरदस्ती गुरु हरगोबिंद साहब महाराज नू दही पियाउण दा यतन कर रहा है। बाल सतगुरु उसका विरोध करदे हन। वो गुरु महाराज नू लाल अखां कढ के झिड़कां मार के डरा धमका के दही पियाउण दा यतन कर रहा है। आखिर इन्हें दोवें हथ जबरदस्ती अपने एक हथ नाल पकड़ ले ने, दूजे हथ दे नाल धक्के दे नाल गुरु महाराज के मूँह दे विच जहरीला दही पाउण दा यतन कर रहा है। उस वेले बाल सतगुरु ने बहुत उच्ची आवाज दे विच चीक मारनी शुरू कर दिती। इन्ना बाल सतगुरु ने शोर मचाया जो दूर दूर तक सुनाई दिता। हुण अगे जिवें प्रसंग आ रहा है वो आप संगतां प्रेम दे नाल सुनो ते एक वार प्यार दे नाल आखो सतनाम श्री वाहे गुरु साहिब जी। रुदत पकारे ऊच तब दे दूर सुनाई। बाल सतगुरु गुरु हरगोबिंद साहब महाराज बहुत उच्ची आवाज दे विच रोंदे ने ते दूर दूर तक रोण दी आवाज सुनाई दे रही है। श्रोण परी धुन गंग के बैठी जिस थाए। लो जिस थां ते माता गंगा जी बैठे सन, क्योंकि ये चुबारे विच लै गए ते माता गंगा जी हेठां किसे रोम दे विच बैठे होणगे, ओ आवाज माता गंगा जी दे कन्नां विच पई है ते माता गंगा जी भी साहिबजादे दे रोण दी आवाज सुन के दंग रह गए। आतुर शब्द दुखार तो जो सुनियो ना जाई। साहिबजादा गुरु हरगोबिंद साहब महाराज बहुत दुखी होके उच्ची उच्ची रोण दी आवाज कढ़दे ने जो सुनी नहीं जाती। क्यों? माँ तो बच्चे दे रोण दी आवाज नहीं सुनी जाती। बच्चा दुखी होके पुकारदा है ते माँ दा भी सीना विन्या जांदा है भी पता नहीं की कारण हो सकदा। दौरत श्री अर्जन निकट तुरन चल आई। माता गंगा जी बहुत छेती जिथे गुरु अर्जन देव महाराज बैठे सन
ਉਹਨਾਂ ਦੇ ਪਾਸ ਚੱਲ ਕੇ ਆ ਗਈ ਹੈ। ਹਰ ਗੋਬਿੰਦ ਕਿਤ ਰੁਦਤ ਹੈ ਬਹੁ ਵਿਆਕੁਲ ਬਾਣੀ। ਤੇ ਨਾਲ ਹੀ ਮਾਤਾ ਗੰਗਾ ਜੀ ਸਤਿਗੁਰੂ ਨੂੰ ਆ ਕੇ ਬੇਨਤੀ ਕਰਦੇ ਨੇ, ਐ ਪਤੀ ਪਰਮੇਸ਼ਰ ਜੀ, ਸਾਹਿਬਜ਼ਾਦਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਰੋ ਰਹੇ ਨੇ ਬਹੁਤ ਉੱਚੀ ਆਵਾਜ਼ ਦੇ ਵਿੱਚ, ਬਹੁਤ ਵਿਆਕਲ ਬਾਣੀ ਦੇ ਵਿੱਚ ਰੋ ਰਹੇ ਹਨ। ਸੁਨਿਯਤ ਊਚ ਪੁਕਾਰਤ ਅਤ ਸੰਕਟ ਸਾਨੀ। ਤੇ ਬੜੀ ਦੂਰ ਦੂਰ ਤੱਕ ਉਹ ਆਵਾਜ਼ ਸੁਣਾਈ ਦੇ ਰਹੀ ਹੈ ਤੇ ਬੜੀ ਦੁਖਮਈ ਉਹ ਆਵਾਜ਼ ਹੈ, ਸੁਣ ਕੇ ਝੱਲੀ ਨਹੀਂ ਜਾਂਦੀ। ਸ਼੍ਰੀ ਗੁਰ ਪਾਖਤ ਪ੍ਰਾਤ ਤੇ ਦਿਜ ਗੋਦੀ ਲੀਨੋ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ ਆਪਣੀ ਮਹਿਲ ਮਾਤਾ ਗੰਗਾ ਜੀ ਨੂੰ, ਕਹਿਣ ਲੱਗੇ ਗੰਗਾ ਜੀ ਵੀ ਜਿਹੜਾ ਖਿਡਾਵਾ ਬ੍ਰਾਹਮਣ ਹੈ ਉਸ ਨੇ ਸਾਹਿਬਜ਼ਾਦੇ ਨੂੰ ਸਵੇਰ ਤੋਂ ਹੀ ਆਪਣੀ ਗੋਦੀ ਚੁੱਕਿਆ ਹੋਇਆ ਹੈ। ਉੱਪਰ ਲੈ ਕਰ ਮਹਿ ਗਇਓ ਕਛ ਜਾਏ ਨਾ ਚੀਨੋ। ਤੇ ਸਾਡੇ ਦੇਖਦਿਆਂ ਹੀ ਉਹ ਉੱਪਰ ਚੁਬਾਰੇ ਵਿੱਚ ਸਾਹਿਬਜ਼ਾਦੇ ਨੂੰ ਲੈ ਗਿਆ ਹੈ ਤੇ ਉਹ ਵੀ ਘਰ ਦੇ ਵਿੱਚ ਹੀ ਸੀ, ਪਰ ਹੁਣ ਉਹਦੀ ਅੱਜ ਨੀਅਤ ਫਿੱਟੀ ਹੋਈ ਹੈ, ਅੱਜ ਉਸਦੀ ਸੋਚ ਬਦਲੀ ਹੋਈ ਹੈ, ਪਰ ਪਤਾ ਨਹੀਂ ਕੀ ਕਾਰਨ ਉਹ ਸਾਹਿਬਜ਼ਾਦੇ ਨੂੰ ਚੁਬਾਰੇ ਦੇ ਵਿੱਚ ਕਿਉਂ ਲੈ ਕੇ ਗਿਆ ਹੈ। ਹੌਲ ਭਰਿਓ ਔਰ ਗੰਗ ਕੇ ਗੁਰਦਾਸ ਪਠਾਇਓ। ਤੇ ਜਦੋਂ ਇਹ ਗੱਲ ਗੁਰੂ ਮਹਾਰਾਜ ਦੇ ਮੁੱਖੋਂ ਸੁਣੀ ਵੀ ਉਹ ਬ੍ਰਾਹਮਣ ਸਾਹਿਬਜ਼ਾਦੇ ਨੂੰ ਇਕੱਲਿਆਂ ਨੂੰ ਚੁਬਾਰੇ ਵਿੱਚ ਲੈ ਗਿਆ ਹੈ, ਇਹ ਗੱਲ ਸੁਣਦਿਆਂ ਸਾਰ ਮਾਤਾ ਗੰਗਾ ਜੀ ਦੇ ਹਿਰਦੇ ਵਿੱਚ, ਦਿਲ ਵਿੱਚ ਹੌਲ ਜਿਹਾ ਪੈਦਾ ਹੋਇਆ, ਘਬਰਾਹਟ ਜੀ ਪੈਦਾ ਹੋਈ। ਤੇ ਉਸੇ ਵੇਲੇ ਗੁਰੂ ਮਹਾਰਾਜ ਨੇ ਇੱਕ ਸੇਵਾਦਾਰ ਭੇਜ ਦਿੱਤਾ। ਸ਼ਿਪਰ ਬਲੋਕਹਿ ਜਾਏ ਕਰ ਕੈਸੇ ਰੁਦਨਾਇਓ। ਸੇਵਾਦਾਰ ਨੂੰ ਆਖਿਆ ਤੂੰ ਛੇਤੀ ਜਾ ਤੇ ਜਾ ਕੇ ਵੇਖ ਸਾਹਿਬਜ਼ਾਦਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਿਉਂ ਰੋ ਰਹੇ ਹਨ। ਦੌਰਤ ਦਾਸ ਪਹੁੰਚਿਓ ਜਹ ਏਕਲ ਠਾਂਡੇ। ਲਓ ਜਿੱਥੇ ਇਕੱਲਾ ਬ੍ਰਾਹਮਣ ਖੜਾ ਸੀ ਤੇ ਸਾਹਿਬਜ਼ਾਦੇ ਦੇ ਨਾਲ ਧੱਕਾ ਜ਼ਬਰਦਸਤੀ ਕਰ ਰਿਹਾ ਸੀ ਤੇ ਹੁਣ ਇਹ ਸੇਵਾਦਾਰ ਉੱਥੇ ਪਹੁੰਚ ਗਿਆ। ਹਾਥ ਬਿਖੈ ਦਦ ਲੈ ਰਹਿਓ ਸ਼ੋਰੇ ਕਰ ਗਾਡੇ। ਤੇ ਉਹ ਸੇਵਾਦਾਰ ਨੂੰ ਦੇਖ ਕੇ ਇਹਨੇ ਸਾਹਿਬਜ਼ਾਦੇ ਦੇ ਪਹਿਲਾਂ ਹੱਥ ਪਕੜੇ ਸਨ, ਜ਼ਬਰਦਸਤੀ ਮੂੰਹ ਦੇ ਵਿੱਚ ਦਹੀਂ ਪਾਉਣ ਦੇ ਲਈ ਹੱਥ ਇੱਕਦਮ ਛੱਡ ਦਿੱਤਾ ਤੇ ਫਿਰ ਇਕੱਲਾ ਹੀ ਦਹੀਂ ਦਾ ਕਟੋਰਾ ਪਕੜ ਕੇ ਤੇ ਉਹ ਡਰਾਮਾ ਕਰਨ ਲੱਗਿਆ ਵੀ ਮੈਂ ਤੇ ਦਹੀਂ ਖਵਾ ਰਿਹਾ, ਕੋਈ ਜ਼ਬਰਦਸਤੀ ਨਹੀਂ ਕਰ ਰਿਹਾ। ਰੁਦਨਾਇਓ ਕਿਮ ਵਿਪਰ ਤੁਮ ਗੁਰ ਸੁਣ ਕਰ ਪੂਛਾ। ਤੇ ਉਹ ਸੇਵਾਦਾਰ ਕਹਿੰਦਾ ਬ੍ਰਾਹਮਣ ਨੂੰ, ਕਹਿਣ ਲੱਗਾ ਬਈ ਇਹ ਸਾਹਿਬਜ਼ਾਦਾ ਕਿਉਂ ਰੋ ਰਿਹਾ ਹੈ, ਗੁਰੂ ਮਹਾਰਾਜ ਨੇ ਮੈਨੂੰ ਪੁੱਛਣ ਵਾਸਤੇ ਭੇਜਿਆ ਕਿਉਂਕਿ ਇਹ ਰੋਣ ਦੀ ਆਵਾਜ਼ ਉਹਨਾਂ ਨੂੰ ਵੀ ਸੁਣਾਈ ਦਿੱਤੀ ਹੈ। ਕਹਿਤ ਸੋ ਮੈਂ ਦੱਦ ਪਿਆਵ ਤੋ ਬੋਲਤ ਸ਼ਬ ਸ਼ੂਸ਼ਾ। ਜਦੋਂ ਸੇਵਾਦਾਰ ਨੇ ਪੁੱਛਿਆ ਨਾ ਤੇ ਉਸ ਵੇਲੇ ਇਹਦੇ ਮੂੰਹ ਦੀ ਸੋਭਾ ਰੌਣਕ ਉੱਡ ਗਈ ਵੀ ਮੇਰੀ ਚੋਰੀ ਫੜੀ ਗਈ ਹੈ। ਤੇ ਉਸ ਵੇਲੇ ਕਹਿਣ ਲੱਗਾ ਨਹੀਂ ਮੈਂ ਤੇ ਕੁਝ ਨਹੀਂ ਕਹਿ ਰਿਹਾ, ਮੈਂ ਤੇ ਸਾਹਿਬਜ਼ਾਦੇ ਨੂੰ ਦਹੀਂ ਪਿਆ ਰਿਹਾ ਹਾਂ। ਨਹਿ ਪੀਵਤ ਇਮਜਾਨ ਕੈ ਚਿਰਕਿਓ ਡਰ ਪਾਇਓ। ਤੇ ਮੈਂ ਇਹਨਾਂ ਨੂੰ ਦਹੀਂ ਪਿਆ ਰਿਹਾ ਸੀ ਪਰ ਇਹ ਪੀਂਦੇ ਨਹੀਂ ਸਨ ਤੇ ਇਹ ਜਾਣ ਕੇ ਪੀਂਦੇ ਕਿਉਂ ਨੇ, ਤੇ ਮੈਂ ਥੋੜਾ ਜਿਹਾ ਝਿੜਕ ਦਿੱਤਾ ਤੇ ਥੋੜਾ ਜਿਹਾ ਡਰਾ ਦਿੱਤਾ, ਹੋਰ ਤੇ ਮੈਂ ਕੁਝ ਨਹੀਂ ਕੀਤਾ। ਤੂੰ ਪੀ ਭਿੱਖ ਅਬ ਖਰੋ ਰਹੋ ਪੁਨ ਮੁਖ ਢਿੱਗ ਲਾਇਓ। ਸੇਵਾਦਾਰ ਨੂੰ ਕਹਿਣ ਲੱਗਾ ਲੈ ਤੂੰ ਵੀ ਇੱਥੇ ਖਲੋ ਕੇ ਵੇਖੀ ਜਾ ਤੇ ਮੈਂ ਹੁਣ ਦਹੀਂ ਇਹਨਾਂ ਨੂੰ ਪਿਆਉਣ ਦਾ ਯਤਨ ਕਰਾਂਗਾ ਪਰ ਇਹ ਪੀਂਦੇ ਨਹੀਂ, ਪਤਾ ਨਹੀਂ ਕੀ ਕਾਰਨ ਹੈ, ਤੇ ਤੂੰ ਦੇਖ ਮੈਂ ਹੁਣੇ ਇਹਨਾਂ ਨੂੰ ਦਹੀਂ ਪਿਆਉਣ ਦਾ ਫਿਰ ਦੁਬਾਰਾ ਯਤਨ ਕਰਦਾ ਹਾਂ। ਹਾਥ ਸਾਥ ਤੇ ਹਟਕ ਕੈ ਭਿੱਖ ਨਾਖ ਚੜਾਇਓ। ਜਦੋਂ ਸੇਵਾਦਾਰ ਦੇ ਸਾਹਮਣੇ ਬ੍ਰਾਹਮਣ ਦਹੀਂ ਪਿਆਉਣ ਲੱਗਿਆ, ਸਾਹਿਬਜ਼ਾਦੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਆਪਣੇ ਹੱਥਾਂ ਦੇ ਨਾਲ ਦਹੀਂ ਦਾ ਕਟੋਰਾ ਢੱਕ ਕੇ ਪਿੱਛੇ ਹਟਾ ਦਿੱਤਾ ਤੇ ਨਾਲ ਹੀ ਨੱਕ ਚੜਾਇਆ ਵੀ ਇਹ ਦਹੀਂ ਸਾਡੇ ਖਾਣ ਦੇ ਯੋਗ ਨਹੀਂ ਹੈ। ਦੇਖ ਦਾਸ ਨਿਜ ਨੈਣ ਤੇ ਗੁਰ ਤੀਰ ਬਤਾਇਓ। ਤੇ ਦਾਸ ਨੇ ਸਾਰਾ ਕੁਝ ਅੱਖੀਂ ਵੇਖ ਕੇ ਜੋ ਕੁਝ ਵੇਖਿਆ ਸੀ ਉਹ ਜਾ ਕੇ ਗੁਰੂ ਅਰਜਨ ਦੇਵ ਮਹਾਰਾਜ ਨੂੰ ਦੱਸ ਦਿੱਤਾ। ਮੋਹਰ ਪਠਿਓ ਅਬ ਜਾਏ ਕੈ ਅਨਹੂ ਹਮ ਪਾਸੇ। ਗੁਰੂ ਅਰਜਨ ਦੇਵ ਮਹਾਰਾਜ ਨੇ ਦੁਬਾਰਾ ਫਿਰ ਸੇਵਾਦਾਰ ਨੂੰ ਭੇਜਿਆ ਬਈ ਤੂੰ ਜਾ ਕੇ ਸਾਹਿਬਜ਼ਾਦੇ ਨੂੰ
ਤੇ ਨਾਲ ਉਸ ਬ੍ਰਾਹਮਣ ਨੂੰ ਸਾਡੇ ਪਾਸ ਲੈ ਆ। ਕਿਉ ਨਹਿ ਪੀਵਤ ਦਧੀ ਕੋ ਬੜ ਰੁਦਨ ਪ੍ਰਕਾਸ਼ੇ। ਸਾਹਿਬ ਜਾਦਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਹੀਂ ਕਿਉਂ ਨਹੀਂ ਛਕਦੇ, ਇਹਦੇ ਵਿੱਚ ਕੋਈ ਕਾਰਨ ਨਾ ਹੋਵੇ, ਤੇ ਸਾਹਿਬ ਜਾਦਾ ਰੋ ਕਿਉਂ ਰਿਹਾ ਹੈ, ਇਹਦਾ ਪੂਰਾ ਕਾਰਨ ਸਮਝਣ ਦੇ ਲਈ ਗੁਰੂ ਮਹਾਰਾਜ ਨੇ ਆਖਿਆ ਵੀ ਸਾਡੇ ਪਾਸ ਲੈ ਆਓ। ਦਦ ਸਮੇਤ ਅਨਹੋ ਦੋਹਨ ਕਿਆ ਕਾਰਨ ਹੋਵਾ। ਦਹੀਂ ਦੇ ਸਮੇਤ ਸਾਹਿਬਜ਼ਾਦੇ ਨੂੰ ਤੇ ਖੜਾਵੀ ਬ੍ਰਾਹਮਣ ਨੂੰ ਸਾਡੇ ਪਾਸ ਲੈ ਆਓ, ਅਸੀਂ ਇਹ ਜਾਣਨਾ ਚਾਹੁੰਦੇ ਹਾਂ ਵੀ ਕਾਰਨ ਕੀ ਹੈ। ਸਾਹਿਬਜ਼ਾਦਾ ਅੱਗੇ ਰੋਜ਼ ਨਹੀਂ ਛਕਦਾ ਸੀ, ਅੱਜ ਕਿਉਂ ਨਹੀਂ ਛਕ ਰਿਹਾ। ਆਪਣ ਹਦੂਰ ਖਵਾਈ ਹੈ ਦੇਖੋ ਕਿਮ ਰੋਵਾ। ਅਸੀਂ ਆਪਣੇ ਸਾਹਮਣੇ ਬੈਠ ਕੇ ਸਾਹਿਬਜ਼ਾਦੇ ਨੂੰ ਨਹੀਂ ਖਵਾਵਾਂਗੇ, ਫੇਰ ਦੇਖਾਂਗੇ ਵੀ ਇਹ ਕਿਉਂ ਕਿਵੇਂ ਰੋ ਰਿਹਾ ਹੈ। ਭਾਵ ਹੁਣ ਇਹ ਗੁਰੂ ਮਹਾਰਾਜ ਨੂੰ ਪਤਾ ਤੇ ਲੱਗ ਚੁੱਕਿਆ ਹੈ ਵੀ ਇਹ ਬ੍ਰਾਹਮਣ ਦੀ ਕੋਈ ਖੁਟਿਆਈ ਹੈ, ਬਦਨੀਅਤ ਹੈ, ਕੁਝ ਇਸਨੇ ਜ਼ਰੂਰ ਕੋਈ ਐਸਾ ਕਾਲਾ ਕਾਰਨਾਮਾ ਕੀਤਾ ਹੋਇਆ ਹੈ, ਪਰ ਉਹਨੂੰ ਜਣਾ ਨਹੀਂ ਰਿਹਾ। ਅਤੇ ਫੇਰ ਵੀ ਨਾਰਮਲ ਤਰੀਕੇ ਦੇ ਨਾਲ ਗੁਰੂ ਮਹਾਰਾਜ ਕਹਿੰਦੇ ਭਾਈ ਕੋਈ ਗੱਲ ਨਹੀਂ, ਤੂੰ ਉਹਨਾਂ ਨੂੰ ਸਾਡੇ ਪਾਸ ਲਿਆ ਕਿ ਅਸੀਂ ਆਪਣੇ ਸਾਹਮਣੇ ਦਹੀਂ ਖਵਾ ਕੇ ਵੇਖਾਂਗੇ। ਦਾਸ ਗਿਓ ਤਿੰਨ ਪਾਸ ਪੁੰਨ ਆਨੇ ਗੁਰ ਤੀਰਾ। ਉਹ ਸੇਵਾਦਾਰ ਫਿਰ ਚੁਬਾਰੇ ਵਿੱਚ ਗਿਆ ਹੈ, ਸਾਹਿਬਜ਼ਾਦੇ ਨੂੰ ਤੇ ਬ੍ਰਾਹਮਣ ਨੂੰ ਦੋਹਾਂ ਨੂੰ ਗੁਰੂ ਮਹਾਰਾਜ ਦੇ ਪਾਸ ਲੈ ਆਇਆ। ਬਿਨਾ ਲਖੇ ਦਿਜ ਮੂਡ ਕੋ ਬਿਨ ਸਿਓ ਸਭ ਧੀਰਾ। ਤੇ ਉਸ ਮੂਰਖ ਬ੍ਰਾਹਮਣ ਦਾ ਬਿਨਾਂ ਜਾਣੇ ਤੋਂ ਹੁਣ ਧੀਰਜ ਉਹਦਾ ਨਾਸ ਹੋ ਗਿਆ। ਇਹਦਾ ਮਤਲਬ ਇਹ ਹੈ ਉਹਨੂੰ ਇਸ ਗੱਲ ਦਾ ਹੁਣ ਖਤਰਾ ਪੈਦਾ ਹੋ ਗਿਆ ਵੀ ਹੁਣ ਮੇਰਾ ਇਹ ਪਾਪ ਨੰਗਾ ਨਾ ਹੋ ਜਾਵੇ, ਇਸ ਗੱਲ ਤੋਂ ਡਰਦੇ ਮਾਰੇ ਦਾ ਧੀਰਜ ਛੁੱਟ ਗਿਆ। ਸ੍ਰੀ ਗੁਰ ਅਰ ਗੰਗਾ ਖਰੀ ਨੰਦਨ ਕੋ ਹੇਰਾ। ਲੋ ਜਦੋਂ ਬ੍ਰਾਹਮਣ ਤੇ ਸਾਹਿਬਜ਼ਾਦਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਆਏ ਨੇ, ਮਾਤਾ ਗੰਗਾ ਜੀ ਗੁਰੂ ਅਰਜਨ ਦੇਵ ਮਹਾਰਾਜ ਦੋਨੇ ਸਨ ਤੇ ਮਾਤਾ ਗੰਗਾ ਜੀ ਕੋਲ ਖੜੇ ਸਨ, ਦੋਹਾਂ ਨੇ ਗਉ ਦੇ ਨਾਲ ਸਾਹਿਬਜ਼ਾਦੇ ਵੱਲ ਤੱਕਿਆ। ਝਲਕਤ ਨੇਤਰ ਵਿਸਾਲ ਜੁਗ ਜਲ ਭਰਿਓ ਘਨੇਰਾ। ਸਾਹਿਬਜ਼ਾਦੇ ਦੇ ਦੋਹਾਂ ਨੇਤਰਾਂ ਦੇ ਵਿੱਚ ਬਹੁਤਾ ਜਲ ਭਰਿਆ ਹੋਇਆ ਹੈ ਤੇ ਨੇਤਰ ਛਲਕ ਰਹੇ ਸਨ, ਭਾਵ ਹੰਝੂ ਡਿੱਗ ਰਹੇ ਸਨ ਤੇ ਬੜੇ ਗੁੱਸੇ ਦੇ ਵਿੱਚ ਵੀਰ ਰਸ ਦੇ ਵਿੱਚ ਸਾਹਿਬਜ਼ਾਦਾ ਇਸ ਬ੍ਰਾਹਮਣ ਦਾ ਮੁਕਾਬਲਾ ਕਰ ਰਿਹਾ ਸੀ, ਜਬਰ ਦਾ ਟਾਕਰਾ ਕਰ ਰਿਹਾ ਸੀ। ਮੁੱਖ ਵਿਆਕੁਲ ਕਸ਼ ਆਧਾਰ ਸੋ ਦਦ ਲਾਗ ਰਹਿਓ ਹੈ। ਸਾਹਿਬਜ਼ਾਦੇ ਦਾ ਕੁਛ ਮੁੱਖ ਵੀ ਵਿਆਕੁਲ ਘਬਰਾਇਆ ਹੋਇਆ ਸੀ ਤੇ ਸਾਹਿਬਜ਼ਾਦੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਬੁੱਲਾਂ ਨੂੰ ਕੁਛ ਦਹੀਂ ਵੀ ਲੱਗਿਆ ਹੋਇਆ ਸੀ ਕਿਉਂਕਿ ਧੱਕੇ ਦੇ ਨਾਲ ਇਹ ਮੱਲੋ ਮੱਲੀ ਦਹੀਂ ਦਾ ਕਟੋਰਾ ਮੂੰਹ ਨੂੰ ਲਾ ਰਿਹਾ ਸੀ। ਸੁਭਗਤ ਰੋਦਤ ਅਧਕ ਹੀ ਬਹੁ ਕਸ਼ਟ ਲਹਿਓ ਹੈ। ਨਾਲੇ ਸਾਹਿਬਜ਼ਾਦਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਹੌਂਕੇ ਲੈਂਦੇ ਨੇ, ਨਾਲੇ ਰੋ ਰਹੇ ਨੇ ਪਿਤਾ ਸਤਿਗੁਰੂ ਦੇ ਸਾਹਮਣੇ ਤੇ ਜਿਵੇਂ ਬਹੁਤਾ ਕਸ਼ਟ ਉਹਨਾਂ ਨੂੰ ਪ੍ਰਾਪਤ ਹੋਇਆ ਹੋਵੇ। ਪਿਤਾ ਕੀ ਦਿਸ਼ਾ ਬਿਲੋਕ ਤੇ ਅਜਮਤ ਤੇ ਜਾਣੋ। ਲੋ ਇਹ ਸਾਹਿਬਜ਼ਾਦਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਆਪਣੇ ਪਿਤਾ ਗੁਰਦੇਵ ਗੁਰੂ ਅਰਜਨ ਦੇਵ ਮਹਾਰਾਜ ਦੇ ਵੱਲ ਤੱਕ ਰਹੇ ਨੇ ਤੇ ਉਹਨਾਂ ਨੂੰ ਇਸ਼ਾਰਾ ਕਰ ਰਹੇ ਨੇ ਵੀ ਤੁਸੀਂ ਆਪਣੀ ਗੈਬੀ ਸ਼ਕਤੀ ਦੇ ਨਾਲ ਇਸ ਬ੍ਰਾਹਮਣ ਦੀ ਕਾਲੀ ਕਰਤੂਤ ਨੂੰ ਸਮਝਣ ਦਾ ਯਤਨ ਕਰੋ। ਦੁਸ਼ਟ ਬਿਪਰ ਬਿਖ ਦੇਤ ਹੈ ਸਮਝਾਵਤ ਮਾਨੋ। ਤੇ ਗੁਰੂ ਅਰਜਨ ਦੇਵ ਮਹਾਰਾਜ ਪਿਤਾ ਵੱਲ ਸਾਹਿਬਜ਼ਾਦਾ ਨਿਗਾਹ ਦੇ ਨਾਲ ਇਸ਼ਾਰੇ ਦੇ ਨਾਲ ਸਮਝਾਉਣ ਦਾ ਯਤਨ ਕਰ ਰਹੇ ਨੇ ਵੀ ਇਹ ਦੁਸ਼ਟ ਬ੍ਰਾਹਮਣ ਸਾਨੂੰ ਜ਼ਹਿਰ ਦੇ ਰਿਹਾ ਹੈ, ਤੁਸੀਂ ਇਸ ਗੱਲ ਨੂੰ ਸਮਝਣ ਦਾ ਯਤਨ ਕਰੋ। ਅਕਰ ਬਿਖੈ ਮਨ ਗੰਗ ਕੋ ਕੁਛ ਕਾਰਨ ਭਾਰੀ। ਲੋ ਮਾਤਾ ਗੰਗਾ ਜੀ ਦੇ ਮਨ ਦੇ ਵਿੱਚ ਵੀ ਕੋਈ ਗੱਲ ਰੜਕੀ ਹੈ, ਉਹਨਾਂ ਦੀ ਪਕੜ ਵਿੱਚ ਆ ਗਈ ਹੈ ਵੀ ਇਹਦੇ ਵਿੱਚ ਕੋਈ ਨਾ ਕੋਈ ਜ਼ਰੂਰ ਕਾਰਨ ਹੋ ਸਕਦਾ ਹੈ। ਇਸ ਪ੍ਰਕਾਰ ਖੋਟੋ ਰੁਦਨ ਨਹਿ ਕੀਨ ਅਗਾਰੀ। ਅੱਗੇ ਇੰਨਾ ਸਮਾਂ ਹੋ ਗਿਆ, 5 ਸਾਲ ਦਾ ਸਮਾਂ ਬੀਤ ਚੁੱਕਿਆ ਹੈ, ਇੰਨੇ ਲੰਬੇ ਸਮੇਂ ਦੇ ਵਿੱਚ ਇੰਨਾ ਦੁੱਖ ਦੇ ਨਾਲ ਸਾਹਿਬਜ਼ਾਦਾ ਕਦੇ ਨਹੀਂ ਰੋਇਆ, ਕਦੇ ਭਿਆਨਕ ਇਹਨਾਂ ਨੇ ਆਵਾਜ਼ ਨਹੀਂ ਕੱਢੀ। ਸ੍ਰੀ ਅਰਜਨ ਸਭ ਜਾਣ ਕੇ
बुझियो दिज ताई। गुरु अर्जन देव महाराज हाले भी नॉर्मल तरीके दे नाली ब्राह्मण तो पूछ रहे ने, कहन लगे ब्राह्मण तू ए गल दस क्यों नह पीवत दधी को बालक रुदनाई। भी आज क्यों नहीं तेरे हथों दही छक रहे साहिब जादा, आज क्यों रो रहा है, अगे तू रोज दही पियोंदा सी, आज की कारण है, जदो तू दही पियोना है जबरदस्ती पियोना है उस वेले रोन लग जांदे हन। विपर भनियो नित पियत जिम तिम आज पिलावो। ब्राह्मण झूठ बोलदा है, कहिंदा महाराज मैनू की पता है, मैं ते जिवे अगे दही पियोना है उसे तरह मैं आज भी इन्हां नूं दही छका रहा हां। करत हटावन हाथ ते जब मुख डिग लावो। लो जदो मैं मुंह वाल नूं कटोरा करदा हां ते ए हाथ नाल पिछे हटा दिंदे ने, ते मैं बड़ा जतन कीता इन्हां नूं दुध पियावां पर पी नहीं रहे। मुख फेरत नह समुख हवै मैं कह डर पायो। ते जदो मैं दही पियोंदा सी मुंह पासे कर लेंदे सी, ते मैं इन्हां नूं कह के थोड़ा जा डराया ते झिड़किया भी सी। रुद्र प्रकार अचानक किम नहीं लिखायो। ते फिर अचानक इन्हां ने उची उची रोना शुरू कर दिता, चीकां मारन लग पे। मेनू ते इस गल दी समझ नहीं आई भी क्यों ऐसा कर रहे हन। भन्यो गुरु ने सुन सकल अब निकट हमारी। गुरु अर्जन देव महाराज सच्चे पातशाह कहन लगे चलो कोई गल नहीं, जो कुछ तुसीं कल्यां कीता है ओह ते चलो परमेश्वर जानदा है, चल तू हुण साडे सामने साहिबजादे नूं दही छका। ददी पिलावो सहज सो होए सिस अनुसारी। ते नाल ही सतगुरु ने आखिया भी हुण साहिबजादे दी इच्छा अनुसार प्रेम दे नाल सहज भाव दे नाल सद भावना दे नाल इन्हां नूं दही छकाउणा पएगा। हिम श्री गुरु के बाक सुन दिज उर हर खायो। ते जदों गुरु महाराज ने कहा ना साडे सामने छका, ये ब्राह्मण ते होर भी खुश हो गया, कहन लगा आज ते कमाल दी गल हो गई है, भी गुरु महाराज सामने कह रहे ने भी साडे सामने पिया, माता पिता दे सामने मैं जहर दीवांगा। देवो बिख इन देखते अवसर शुभ पायो। ते बड़ा अच्छा मौका मेनू मिल गया है, ते माता पिता दे सतगुरु दे सामने देखदियां होया मैं साहिबजादे नूं जहर पियावांगा। कपट ना मेरो अब लखे शुभ कारज होवा। लो हुण ते बड़ा अच्छा काम मौका सोहना जुड़ गया है, चंगा सुभाव बन गया है, हुण मैं अखां दे सामने साहिबजादे नूं जहर वाला दही पियावांगा, ते मेरा कपट किसे नूं भी समझ नहीं पावेगा जो मैं धोखा कीता है, जो मैं बेईमानी कर रहा हूं, जो कोर पाप कर रहा हूं, मेरा छुपिया रहेगा। जान हेंगे मित्र सूलते दद सब ने जोवा। हुण सारिया ने अखी वेख ही लिया ना, कटोरे विच दही पाया होया जहर ते विच मिक्स कीती हुई सी ना, कहन लगा हुण ते सारिया ने वेख लिया भी दही है कटोरे दे विच, ते इस वास्ते हुण जे कुछ हो भी गया ते सारिया नूं इस गल दी तसली होवेगी भी सूल ही होया होना, पेट भी दर्द ही होया होना, ओहदे नाल साहिबजादे दी डेथ होई है। तब धीरज तर ददी को मुख के ढिग धोवा। लोहन ब्राह्मण ने गुरु महाराज दे सामने देखदिया होया दही दा भरिया कटोरा साहिबजादे दे मुंह वाल नेड़े कीता, ते बड़े धीरज दे नाल सहज भाव दे नाल ए कम कर रहा है। पीव हो गए अब मित्र होए मृत मृत होए डर उरते खोवा। हुण इहने अपने दिलों ए भी डर दूर कर दिता भी हुण जहर वाला दही पी के साहिबजादा जी मर जाणगे, कहिंदा हुण मर जाण चाहे ना मर, हुण ते अखां दे सामने मैं पिया रहा, हुण मेरे सिर कोई दोष नहीं लगेगा। एक टी कुटल चढ़ाए कर दृग क्रूर दिखाए। ते अगों साहिबजादे गुरु हरगोबिंद साहिब महाराज वड़ जोधा बहु पारोपकारी, उन्हां ने भी इस तरह प्रवटे गुस्से विच टेढे कर लेने, ते कमान वांगू प्रवटे चढ़ा के, ते जदों इह धक्के दे नाल पहलां दे धक्के नालों प्रेम दे नाल गुरु महाराज नूं ਇਹ ਜ਼ਹਿਰੀਲਾ ਨਹੀਂ ਪਿਆਉਣਾ ਚਾਹੁੰਦਾ ਸੀ, ਤੇ ਗੁਰੂ ਮਹਾਰਾਜ ਨੇ ਟੇਢੇ ਨੇਤਰ ਕਰਕੇ ਗੁੱਸੇ ਦੇ ਨਾਲ ਇਹਦੇ ਵੱਲ ਝਾਕਿਆ। ਹਟਕਿਓ ਬਾਸਨ ਹਾਥ ਤੇ
रिस कुछ उपजाए नाले कुछ गुस्सा भी दिखाया भी मैं नहीं ये दही पीना हाथ नाल परे कटोरा तक दिता भी मैं नहीं पीवांगा। हर गोबिंद जब इम करी श्री अर्जुन जानी लो जदो गुरु महाराज दे सामने ए ब्राह्मण साहिब जादे नूं दही पियाउण लग्या उन्हें नहीं पीता ते गुरु अर्जन देव महाराज सच्चे पातशाह जो ये गल समझी भी हुण साडे सामने भी दही नहीं पी रहा साहिब जादा की कारण हो सकदा। कपट ददी मह कुछ करियो दिज दुरमत ठानी गुरु अर्जन देव महाराज भी इस गल नूं महसूस करन लग पए ने भी इस दुष्ट ब्राह्मण ने खोटी मत दा सदका इस दही दे विच कुछ ना कुछ जरूर काला काला कुछ नजर आ रहे ने कुछ कीता होवेगा। लेकर अपनी गोद में रेनंद बिठायो ते गुरु अर्जन देव महाराज ने साहिब जादे नूं ब्राह्मण कोलों पकड़िया ते अपनी गोद विच बड़े प्रेम दे नाल बैठा लिया। दृग पोंछत दे प्यार को मुख मदर अलायो ते गुरु अर्जन देव महाराज अपने साहिब जादे दे नेत्र पूंजदे ने क्योंकि पहला रोके हटे ने बड़े प्यार दे नाल बहुत मिठे बचन बोल रहे हन। दिज करते दद कर लई प्यावन पुन लागे गुरु अर्जन देव महाराज सच्चे पातशाह सोचदे ने भई चलो हुण ब्राह्मण दे नाल नाराज ने नहीं शकदे ओहदे कोलों असीं शिका के वेख लैन ट्राई करनी चाहीदी है ते गुरु महाराज सच्चे पातशाह ने ब्राह्मण दे हाथों दही दा कटोरा पकड़ लिया ते आप पियाउण लगे हन। हरखत दिज भी कहत है करिया है मुख आगे ते ब्राह्मण भी ऐसा पापी छड़िया कपटी है ते कहिंदा लै हुण ते होर भी गल चंगी बन गई पिता अपने हथीं जहर दे रिहा पुत्तर नूं बड़ा खुश होके कहिंदा है लो जी तुसीं भी छका के देख लवो जी साहिब ज्यादा थोड़े हथों छकदा है ते ए भी चंगी गल होवेगी। जबहे कटोरा टिग बदन श्री गुरु ने कीनो गुरु अर्जन देव महाराज सच्चे पातशाह ने जदों जहरीले दही दा कटोरा साहिब जादे दे मुंह दे नेड़े कीता नीच बिलोचन कर रहे हटक्यो नह पीनो ते गुरु हरगोबिंद साहिब महाराज ने नेत्र नीमे कर ले ने पिता दे सामने ते कटोरे नूं पिछे ढक दिता कहिंदे असीं नहीं पीना ते गुरु महाराज दे हथों भी गुरु महाराज ने यह दही नहीं छकिया क्यों हुण इस दा पाज ते उगण वाला ही है। देख दिज बिस्मै होए रहयो अजमत इन माही ते ये जड़ा पापी ब्राह्मण सी जिसने अथी जहर घोली होई सी साहिब जादे दा ये मूड देख के भी ये देख लो पिता दे कोलों भी इन्हां ने दही नहीं छकिया ते कहण लगा भी इन्हां विच भी करामात है इन्हां विच भी अंतर जमता है साहिब जादे विच भी सरबत्ता नजर आ रही है ये गल वेख के मन विच हैरान हो रहा है। ददी सदोष पछाण के लावत मुख नाही साहिब जादे विच भी करामात है अंतर जमता है ये दही दे विच जहर मिली जान के ते इहनूं मूंह नहीं ला रहे कुछ होए जाए ना अस अबे मन कपट उगारा है फिर ही अपने मन दे विच सोचदा भी किधरे मेरा पाज ना उगड़ जावे कोई मेरी पोल ना खुल जावे कोई साहिब ज्यादा कोई एहो जा कौतुक ना कर देवे ते मेरा पाप ये प्रगट हो जावे। तरसत भयो पुन मन बिखै बहुगटी विचार है ते ब्राह्मण डर गया एक बारी अपने मन विच ते बड़िया गिनतियां मिनतियां सोचन लग्या भाव चिंता विच डुब गया सोचदा भी हुण मैनूं की करना चाहीदा है। अल्प जात कुकर हुतो पिस्ता कह जाही लो कवि जी कहिंदे ने गुरु अर्जन देव महाराज दे कोल एक छोटा जिहा छोटे जिहे कद दा कुत्ता रखिया होया सी ते जिहनूं पिस्ता कहिंदे सन जिवें गद्दी कुत्ते हुंदे ने ना छोटे छोटे ਇੱਥੇ ਵੀ ਕਈ ਗੋਰੇ ਗੋਰੀਆਂ ਰੱਖੀ ਫਿਰਦੇ ਨੇ ਕਈ ਉੱਥੇ ਇੰਡੀਆ 'ਚ ਵੀ ਸ਼ੌਕ ਨਾਲ ਰੱਖਦੇ ਨੇ ਕੁੱਤਿਆਂ ਨੂੰ ਅਤੇ ਗੁਰੂ ਮਹਾਰਾਜ ਦੇ ਕੋਲ ਉਹ ਪਿਸਤਾ ਜਾਤ ਦਾ ਇੱਕ ਛੋਟੇ ਜਿਹੇ ਕੱਦ ਦਾ ਕੁੱਤਾ ਰੱਖਿਆ ਹੋਇਆ ਸੀ ਜਿਸ ਪਰਿਅੰਕ ਪਰ ਗੁਰ ਥਿਰਹੇ ਤਿਸ ਤਰੈ ਰਹਾਹੀ ਅਤੇ ਜਿਸ ਪਣਗ ਦੇ ਉੱਪਰ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਬਿਰਾਜਦੇ ਸਨ ਉਸ ਪਲੰਗ ਦੇ ਹੇਠਾਂ ਉਹ ਕੁੱਤਾ ਹਮੇਸ਼ਾ ਰਿਹਾ ਕਰਦਾ ਸੀ। ਵਹਿਰ ਚਲਤ ਕਿਤ ਸੰਗ ਹੋਏ
ਪੱਗ ਪੰਕਜ ਤੀਰਾ। ਲੋ ਜਦੋਂ ਗੁਰੂ ਮਹਾਰਾਜ ਕਿਧਰੇ ਬਾਹਰ ਜਾਂਦੇ ਨੇ ਸੈਰ ਲਈ, ਪਰਉਪਕਾਰ ਦੇ ਲਈ, ਸੇਵਾ ਲਈ, ਉਸ ਵੇਲੇ ਗੁਰੂ ਮਹਾਰਾਜ ਦੇ ਚਰਨਾਂ ਦੇ ਕੋਲ ਆ ਕੇ ਖਲੋ ਜਾਂਦਾ। ਰਹਿਤ ਹਦੂਰ ਸਦੀਵ ਹੀ ਜਹ ਪਾਗ ਗਹੀਰਾ। ਲੋ ਕਵੀ ਜੀ ਕਹਿੰਦੇ ਨੇ ਉਸ ਕੁੱਤੇ ਦੇ ਵੀ ਵੱਡੇ ਭਾਗ ਸਨ, ਚੰਗੇ ਨਸੀਬ ਸਨ, ਉਹ ਹਮੇਸ਼ਾ ਗੁਰੂ ਮਹਾਰਾਜ ਦੇ ਕੋਲੇ ਰਹਿੰਦਾ ਹੈ। ਕਰਿਓ ਹਕਾਰਨ ਸਵਾਨ ਕੋ ਪਰਿਅੰਕ ਤਰੇ ਹੈ। ਲੋ ਜਦੋਂ ਸਾਹਿਬਜ਼ਾਦੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਦਹੀਂ ਨਹੀਂ ਨਾ ਖਾਧਾ, ਹੁਣ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਸੋਚਿਆ ਵੀ ਜੇ ਹੁਣ ਅਸੀਂ ਕੋਈ ਅੰਤਰ ਜਮਤਾ ਦੇ ਨਾਲ ਕੋਈ ਗੱਲ ਕਹਿੰਦੇ ਹਾਂ, ਇਹ ਵੀ ਗੱਲ ਸਿੱਖੀ ਸਿਧਾਂਤ ਦੇ ਅਨੁਕੂਲ ਨਹੀਂ ਹੋਵੇਗੀ, ਕਿਉਂ ਸਿੱਖੀ ਸਿਧਾਂਤ ਦੇ ਵਿੱਚ ਇਹ ਨਾਟਕ ਚੇਟਕ ਕਰਨ ਮਨਾ ਹਨ। ਨਾਟਕ ਚੇਟਕ ਕੀਏ ਕੁਕਾਜਾ, ਪ੍ਰਭ ਲੋਗਨ ਕਾ ਆਵਤ ਲਾਜਾ। ਹੁਣ ਗੁਰੂ ਮਹਾਰਾਜ ਨਾਰਮਲ ਤਰੀਕੇ ਦੇ ਨਾਲ ਹੀ ਇਹਨਾਂ ਦਾ ਪਾਜ ਉਘਾੜਨਾ ਚਾਹੁੰਦੇ ਨੇ, ਅਤੇ ਗੁਰੂ ਮਹਾਰਾਜ ਨੇ ਉਸ ਕੁੱਤੇ ਨੂੰ ਸੱਦਿਆ, ਉਹ ਪਲੰਗ ਦੇ ਹੇਠਾਂ ਬੈਠਾ ਸੀ। ਨਿਕਸਿਓ ਪੂਛ ਹਿਲਾਵਤ ਦ੍ਰਿਗ ਸਮੁਖ ਕਰੇ ਹੈ। ਅਤੇ ਜਦੋਂ ਗੁਰੂ ਮਹਾਰਾਜ ਨੇ ਆਵਾਜ਼ ਦਿੱਤੀ ਨਾ ਕੁੱਤੇ ਨੂੰ, ਇਹ ਬੜੇ ਸਿਆਣੇ ਹੁੰਦੇ ਨੇ ਕੁੱਤੇ ਜਿਹੜੇ ਸਿਖਾਏ ਹੁੰਦੇ ਨੇ, ਅਤੇ ਉਹ ਪੂਛ ਲਾਉਂਦਾ ਹੋਇਆ ਬਾਹਰ ਨਿਕਲਿਆ ਵੀ ਮੇਰੇ ਸਵਾਮੀ ਮਾਲਕ ਨੇ ਮੈਨੂੰ ਬੁਲਾਇਆ, ਅਤੇ ਗੁਰੂ ਮਹਾਰਾਜ ਦੇ ਸਾਹਮਣੇ ਆ ਕੇ ਨੇਤਰਾਂ ਦੇ ਖਲੋ ਗਿਆ। ਇਸ ਕੇ ਬਾਸਨ ਗੁਰੂ ਨੇ ਦਦ ਕਰਤੇ ਪਾਈ। ਗੁਰੂ ਮਹਾਰਾਜ ਨੇ ਉਹ ਜਿਹੜਾ ਦਹੀਂ ਦਾ ਕਟੋਰਾ ਭਰਿਆ ਹੋਇਆ ਸੀ ਉਹ ਉਸ ਕੁੱਤੇ ਦੇ ਭਾਂਡੇ ਵਿੱਚ ਪਾ ਦਿੱਤਾ ਵੀ ਚਲੋ ਹੁਣ ਸਾਹਿਬ ਜ਼ਿਆਦਾ ਦਹੀਂ ਤੇ ਖਾਂਦਾ ਨੀ, ਕੁੱਤੇ ਨੂੰ ਛਕਾ ਦੇਗੀ। ਸੁੰਗਤ ਹੀ ਤਿਸ ਤੇ ਹਟਿਓ ਮੁਖ ਤਨਕ ਨਾ ਲਾਈ। ਕਮਾਲ ਦੀ ਗੱਲ ਤਾਂ ਇਹ ਹੈ ਹੁਣ ਸਾਹਿਬਜ਼ਾਦੇ ਨੇ ਵੀ ਉਸ ਦਹੀਂ ਨੂੰ ਨਹੀਂ ਛਕਿਆ। ਚਲੋ ਸਾਹਿਬਜ਼ਾਦਾ ਤੇ ਫਿਰ ਵੀ ਗੁਰੂ ਕੋਈ ਅੰਸ਼ ਹੈ, ਸਰਬੱਗ ਪੁਰਸ਼ ਹੈ, ਇੱਕ ਅਵਤਾਰੀ ਮਹਾਂਪੁਰਖ ਹੈ, ਪਰ ਹੁਣ ਜਿਹੜਾ ਗੁਰੂ ਮਹਾਰਾਜ ਦਾ ਕੁੱਤਾ ਰੱਖਿਆ ਹੋਇਆ ਸੀ ਅਤੇ ਉਹਨੇ ਵੀ ਉਸ ਦਹੀਂ ਨੂੰ ਸੁੰਘਿਆ, ਅਤੇ ਪਰ ਉਹਨੇ ਮੂੰਹ ਪਿੱਛੇ ਹੱਥ ਕਰ ਲਿਆ ਅਤੇ ਉਹਨੂੰ ਛਕਿਆ ਨਾ, ਅਤੇ ਨਾ ਹੀ ਉਹਨੂੰ ਸੁੰਘ ਕੇ ਛੱਡ ਦਿੱਤਾ, ਖਾਣ ਦਾ ਨਾਂ ਨਹੀਂ ਲਿਆ। ਅਜ਼ਮਤ ਗੁਰੂ ਕੇ ਸਵਾਨ ਮਹਿ ਜੂਠੋ ਨਿਤ ਖੇ ਹੈ। ਲੋਕ ਕਵੀ ਜੀ ਕਹਿੰਦੇ ਨੇ ਕੁੱਤਾ ਵੀ ਗੁਰੂ ਮਹਾਰਾਜ ਦਾ ਸੀਤ ਪ੍ਰਸ਼ਾਦ ਛਕਦਾ ਸੀ, ਗੁਰੂ ਮਹਾਰਾਜ ਦਾ ਜਦੋਂ ਭੋਜਨ ਛਕਦੇ ਸੀ ਜੂਠਾ ਭੋਜਨ ਸੀਤ ਪ੍ਰਸ਼ਾਦ, ਜਿਵੇਂ ਆਪਾਂ ਭੋਗ ਲਵਾਉਂਦੇ ਹਾਂ ਨਾ, ਜਦੋਂ ਭੋਗ ਲੱਗ ਜਾਂਦਾ ਹੈ ਫਿਰ ਉਹ ਸੀਤ ਪ੍ਰਸ਼ਾਦ ਹੋ ਜਾਂਦਾ। ਹੁਣ ਇਹ ਕੁੱਤਾ ਵੀ ਰੋਜ਼ ਗੁਰੂ ਮਹਾਰਾਜ ਦਾ ਜੂਠਾ ਸੀਤ ਪ੍ਰਸ਼ਾਦ ਛਕਿਆ ਕਰਦਾ ਸੀ, ਇਹਦੇ ਵਿੱਚ ਵੀ ਉਹ ਕਰਾਮਾਤ ਅੰਤਰ ਜਾਮਤਾ ਆ ਗਈ। ਬਿਕ ਜਾਨੀ ਅਚਵੀ ਨਹੀਂ ਗੁਰ ਕੋ ਸਮਝੈ ਹੈ। ਹੁਣ ਕੁੱਤੇ ਨੇ ਵੀ ਉਹ ਜ਼ਹਿਰ ਸਮਝ ਕੇ ਦਹੀਂ ਨੂੰ ਨਹੀਂ ਖਾਧਾ, ਅਤੇ ਇਸ਼ਾਰੇ ਦੇ ਨਾਲ ਗੁਰੂ ਮਹਾਰਾਜ ਨੂੰ ਸਮਝਾਉਂਦਾ ਹੈ, ਇਸ਼ਾਰਾ ਕਿਵੇਂ ਕਰਦਾ ਹੈ। ਸਿਰ ਹਿਲਾਏ ਹਰਕਾਏ ਕੈ ਆਪਣੇ ਜੁਗ ਕਾਨਾ। ਲੋਕ ਕੁੱਤਾ ਹੁਣ ਇਸ ਢੰਗ ਦੇ ਨਾਲ ਸਮਝਾ ਰਿਹਾ ਸਵਾਮੀ ਮਾਲਕ ਸਤਿਗੁਰੂ ਨੂੰ, ਆਪਣਾ ਸਿਰ ਹਿਲਾ ਕੇ ਦੋਨੇ ਕੰਨਾਂ ਨੂੰ ਹਿਲਾ ਕੇ ਪਟਕਾ ਕੇ ਵੀ ਮੈਂ ਦਹੀਂ ਨਹੀਂ ਖਾਣਾ, ਇਹਦੇ ਵਿੱਚ ਕੋਈ ਗੜਬੜ ਹੈ। ਹੁਣ ਕੁੱਤੇ ਨੂੰ ਵੀ ਇਸ ਗੱਲ ਦਾ ਪਤਾ ਲੱਗ ਗਿਆ ਕਿਉਂਕਿ ਗੁਰੂ ਦਾ ਸੀ ਪ੍ਰਸ਼ਾਦ ਛਕਦਾ ਸੀ। ਵੈਸੇ ਵੀ ਜਿਹੜੇ ਚੰਗੀ ਨਸਲ ਦੇ ਕੁੱਤੇ ਹੁੰਦੇ ਨੇ ਉਹ ਸੁੰਘ ਕੇ ਹੀ ਚੀਜ਼ ਨੂੰ ਪਛਾਣ ਜਾਂਦੇ ਨੇ ਵੀ ਇੱਥੇ ਕੋਈ ਗੜਬੜ ਹੈ, ਅਤੇ ਇਹ ਤਾਂ ਗੁਰੂ ਮਹਾਰਾਜ ਦੀ ਸੇਵਾ ਵਿੱਚ ਰਹਿੰਦਾ ਸੀ ਅਤੇ ਇਹਨੂੰ ਇੰਨੀ ਸਰਬੱਤਾ ਮਿਲ ਗਈ, ਕੁੱਤੇ ਨੂੰ ਵੀ ਪਤਾ ਲੱਗ ਗਿਆ ਵੀ ਜ਼ਹਿਰੀਲਾ ਦਹੀਂ ਹੈ ਮੈਂ ਨਹੀਂ ਖਾਣਾ, ਅਤੇ ਇਹਨੇ ਵੀ ਕੰਨ ਪਟਕਾ ਕੇ ਗੁਰੂ ਮਹਾਰਾਜ ਨੂੰ ਦੱਸਿਆ ਮਹਾਰਾਜ ਮੈਂ ਨਹੀਂ ਖਾ ਸਕਦਾ। ਵੇਖ ਸਮੇਤ ਇਹ ਦਦੀ ਹੈ ਮੈਂ ਕਰੋ ਨਾ ਖਾਣਾ। ਇਹ ਜਿਹੜਾ ਇਹ ਦਹੀਂ ਨਾਰਮਲ ਨਹੀਂ ਹੈ, ਇਹਦੇ ਵਿੱਚ ਜ਼ਹਿਰ ਮਿਲੀ ਹੋਈ ਹੈ, ਇਸ ਕਰਕੇ ਕੁੱਤੇ ਨੇ ਵੀ ਸਿਰ ਪਟਕਾ ਦਿੱਤਾ, ਸਿਰ ਹਿਲਾ ਦਿੱਤਾ, ਮੈਂ ਇਸ ਨੂੰ ਨਹੀਂ ਖਾਣਾ। ਅਪਗਤ ਮੇਰੀ ਹੋਏਗੀ ਖੋਟੀ ਮ੍ਰਿਤ ਪਾਵਾਂ। ਲੋਕ ਕੁੱਤੇ ਨੇ ਵੀ ਇਸ਼ਾਰੇ ਦੇ ਨਾਲ ਗੁਰੂ ਅਰਜਨ ਦੇਵ ਮਹਾਰਾਜ ਨੂੰ ਬੇਨਤੀ ਕਰ ਦਿੱਤੀ, ਮਹਾਰਾਜ ਮੈਂ ਜ਼ਹਿਰੀਲਾ ਦਹੀਂ ਨਹੀਂ ਖਾਵਾਂਗਾ ਕਿਉਂਕਿ ਮੇਰੀ ਵੀ ਦੁਰਗਤੀ ਹੋਵੇਗੀ। ਆਮ ਤੌਰ 'ਤੇ ਇਹ ਮੰਨਿਆ ਜਾਂਦਾ ਹੈ ਜੇ ਕੋਈ ਆਦਮੀ ਜ਼ਹਿਰ ਖਾ ਕੇ ਮਰਦਾ, ਸੁਸਾਈਡ ਕਰਦਾ, ਉਹਦੀ ਰੂਹ ਭਟਕਦੀ ਹੈ, ਬੇਗਤਾ ਹੋ ਕੇ ਮਰਦਾ, ਉਹਦੀ ਉਹਨੂੰ ਸ਼ਾਂਤੀ ਨਹੀਂ ਆਉਂਦੀ। ਅਤੇ ਹੁਣ ਇਹ ਕੁੱਤਾ ਵੀ ਇਹ ਗੱਲ ਜਣਾ ਰਿਹਾ ਹੈ ਵੀ ਮੈਂ ਵੀ ਬੇਗਤਾ ਹੋ ਕੇ ਮਰਾਂਗਾ, ਮੈਨੂੰ ਆਤਮਕ ਸ਼ਾਂਤੀ ਨਹੀਂ ਮਿਲਣੀ, ਮੈਂ ਸੁਸਾਈਡ ਨਹੀਂ ਕਰ ਸਕਦਾ, ਇਸੇ ਲਈ ਮੈਂ ਦਹੀਂ ਨਹੀਂ ਖਾਣਾ। ਦੁਸ਼ਟ ਦਿਜਾਤਮ ਕੀ ਕਿਰਤ
कैसे इस खावो। कुत्ता भी गल गुरु महाराज नु समझा रहा है भी ये पापी ब्राह्मण दी जेडी खोटी करतूत है इसने दही में जहर मिलाई हुई है, दसो मैं किवें इस नु खावां। क्रिया करत को परख कै गुरु बाक अलाए। लो गुरु अर्जन देव महाराज सच्चे पातशाह ने जो कुत्ते ने इशारे कीते उनु समझ ता गए ने, पर हारे पाप भी नंगा करना सी, ये भी जरूरी सी। ते गुरु महाराज सच्चे पातशाह कुत्ते दी हरकत नु वेख के फिर अपने मुंह बचन आख दिते। हमरे नित संग है इत उत सब थाए। कुत्ते नु कहन लगे भी प्रेमिया शक ले कोई गल नहीं, जे तेरी मौत भी हो गई तेनू बेगता नहीं मरण देवांगे, लोक परलोक विच तेरी सहायता करांगे। नह बिशरै शुभ होए गत संदेह ना कीजै। तू इस गल दा संसार ना कर, तू गुरु तो विछड़ जावेगा, जूना विच भटकेगा जां कोई भूत प्रेत बन के लोकां नू डरावेगा, ऐसी गल नहीं होवेगी। तू साथों कदी भी विछड़ेगा नहीं, हमेशा तेनू अपने नाल ही रखांगे। विदत है कपट जे दुष्ट होवै दद अब सब पीजै। पर असि इस दुष्ट पापी दा जेड़ा पाज है ओ गाड़ना चाहने हैं, ते तू दही पी लै जे तेरी मौत भी होगी तेरी कल्याण कर देवांगे। इस प्रकार गुरु ते सुनत ताज मृत को त्रासा। वेख लो उस कुत्ते ने गुरु महाराज दे बचना नू सुन के भई हुण गुरु महाराज ने मालक ने आग्या कर दिती है, ते उस ने ओ जड़ा दही सी ते उनू पीण दे लई गुरु महाराज दा इशारा समझिया, ते इने मरण दा भी डर त्याग दिता। बिन बिलंब सब ही ददी पी कर त्रिपतासा। ते बिना बिलंब देर तो कोई टैल नहीं कीती, ते उसे वेले सारा दही गट गट करके पी गया। हुण गुरु महाराज ने बचन जो कह दिता सी भई तेनू बेगता होके नहीं मरण देवांगे, तेरी लोक परलोक विच सहायता होवेगी, तेनू अपने नाल रखांगे। ते इन्नी गल सुनदिया सार ओ कुत्ते ने सारा दही चट पी लिया। बैठ गई गंगा निकट ਦਿਜ ਦੁਸ਼ਟ ਬਿਠਾਵਾ। ਗੁਰੂ ਅਰਜਨ ਦੇਵ ਮਹਾਰਾਜ ਵੀ ਬੈਠੇ ਸਨ, ਮਾਤਾ ਗੰਗਾ ਜੀ ਨੂੰ ਵੀ ਕੋਲੇ ਬਿਠਾ ਲਿਆ, ਤੇ ਜਿਹੜਾ ਦੁਸ਼ਟ ਬ੍ਰਾਹਮਣ ਸੀ ਉਹਨੂੰ ਵੀ ਗੁਰੂ ਮਹਾਰਾਜ ਨੇ ਆਖਿਆ ਵੀ ਇੱਥੇ ਸਾਹਮਣੇ ਬੈਠ। ਅਪਰ ਦਾਸ ਸਿੱਖ ਪਾਸ ਗਨ ਬੈਠੇ ਤਿਸ ਥਾਵਾ। ਹੋਰ ਵੀ ਬਹੁਤ ਸਾਰੇ ਸੇਵਾਦਾਰ ਤੇ ਗੁਰਸਿੱਖ ਗੁਰੂ ਮਹਾਰਾਜ ਦੇ ਆਲੇ ਦੁਆਲੇ ਨਾਲ ਹੀ ਬੈਠ ਗਏ। ਹਿਰਤ ਬਿਸਮਤ ਚਿਤ ਸਮਸਤ ਕਾਰਨ ਕਿਆ ਹੋਈ। ਲੋ ਹੁਣ ਸਾਰੇ ਇਸ ਗੱਲ ਨੂੰ ਸੋਚ ਕੇ ਹੈਰਾਨ ਹੋ ਰਹੇ ਨੇ ਵੀ ਹੁਣ ਕੁੱਤੇ ਨੇ ਤੇ ਦਹੀਂ ਪੀ ਲਿਆ, ਹੁਣ ਅੱਗੇ ਗਾਂਹ ਭਾਣਾ ਕੀ ਵਰਤੇਗਾ, ਗਾਂਹ ਕੀ ਇਸ ਤਰ੍ਹਾਂ ਦੀ ਕੋਈ ਕੌਤਕ ਹੋਵੇਗਾ, ਉਹਦੇ ਬਾਰੇ ਉਹਦੇ ਰਿਜ਼ਲਟ ਬਾਰੇ ਸੋਚ ਕੇ ਹੈਰਾਨ ਹੋ ਰਹੇ ਹਨ। ਬਿਪਰ ਬਦਨ ਤਬ ਪੀਤ ਭਾ ਸਭ ਧੀਰਜ ਖੋਈ। ਲੋ ਜਦੋਂ ਗੁਰੂ ਮਹਾਰਾਜ ਦੇ ਪਾਲਤੂ ਕੁੱਤੇ ਨੇ ਦਹੀਂ ਪੀਤਾ ਨਾ ਸਾਰਿਆਂ ਦੇ ਸਾਹਮਣੇ, ਤੇ ਉਸੇ ਵੇਲੇ ਬ੍ਰਾਹਮਣ ਦਾ ਮੂੰਹ ਤੇ ਪੀੜਾ ਹੋ ਗਿਆ, ਬੱਗਾ ਫੂਸ ਹੋ ਗਿਆ ਵੀ ਹੁਣ ਤੇ ਮੇਰੀ ਚੋਰੀ ਫੜੀ ਗਈ ਹੈ। ਧਰਾ ਪਰਵੇਸ਼ਿਓ ਜਾਏ ਨਹਿ ਨਭ ਉਡਿਓ ਨਾ ਜਾਏ। ਬਸ ਹੁਣ ਤੇ ਬ੍ਰਾਹਮਣ ਨੂੰ ਧਰਤੀ ਵੇਲ ਨਹੀਂ ਦਿੰਦੀ ਵੀ ਮੈਂ ਹੇਠਾਂ ਧਰਤੀ ਵਿੱਚ ਹੀ ਗਰਕ ਜਾਵਾਂ, ਤੇ ਨਾ ਹੀ ਇਹਦੇ ਕੋਲੋਂ ਵੀ ਆਕਾਸ਼ ਵਿੱਚ ਉੱਡਿਆ ਜਾਂਦਾ ਵੀ ਹੁਣ ਜਾਵੇ ਤਾਂ ਕਿੱਥੇ ਜਾਵੇ। ਕਪਟ ਖੁਟਾਈ ਕ੍ਰਿਤੀ ਮਮ ਸਭੂ ਲੱਖ ਪਾਈ। ਕਹਿੰਦਾ ਲਓ ਜਿਹੜਾ ਮੇਰਾ ਕਪਟ ਛਾਲ ਸੀ ਮੇਰੀ ਖੁਟਿਆਈ ਸੀ ਤੇ ਇਹ ਜਿਹੜਾ ਘੋਰ ਪਾਪ ਸੀ ਹੁਣ ਤੇ ਸਾਰਿਆਂ ਨੂੰ ਪਤਾ ਲੱਗ ਗਿਆ ਹੈ। ਧਾਰਮੁਖ ਮੌਨ ਬਿਲੋਕ ਤੇ ਬੋਲਤ ਨਹਿ ਕੋਈ। ਲਓ ਸਾਰੇ ਚੁੱਪ ਚਾਪ ਉਸ ਕੁੱਤੇ ਵੱਲ ਦੇਖੀ ਜਾ ਰਹੇ ਨੇ ਤੇ ਕੋਈ ਮੂੰਹੋਂ ਗੱਲ ਨਹੀਂ ਕਰਦਾ ਵੀ ਹੁਣ ਦੇਖਣਾ ਵੀ ਹੁਣ ਕੁੱਤੇ ਦੇ ਨਾਲ ਕੀ ਬੀਤਦੀ ਹੈ। ਅੰਤਰ ਜਾਮੀ ਧੰਨ ਗੁਰ ਔਰ ਸਭ ਸੁਧ ਹੋਈ। ਅੰਤਰ ਜਾਮੀ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਸਾਰੀ ਗੱਲ ਸਮਝ ਗਏ ਨੇ, ਪਹਿਲਾਂ ਹੀ ਸਮਝ ਗਏ ਸਨ ਤੇ ਉਹਨਾਂ ਦੇ ਹਿਰਦੇ ਵਿੱਚ ਸਾਰੀ ਗੱਲ ਦੀ ਖਬਰ ਸਾਰ ਪਹਿਲਾਂ ਹੀ ਹੋ ਗਈ ਸੀ। ਘਟੀ ਏਕ ਮਹਿਸਵਾਨ ਸੋ ਗਿਰ ਪਰਿਓ ਸੋ ਜੋ ਠਾਂਡਾ। ਲੋ ਜਦੋਂ ਉਸ ਕੁੱਤੇ ਨੇ ਜ਼ਹਿਰ ਵਾਲਾ ਦਹੀਂ ਖਾਧਾ ਨਾ, ਬਸ ਇੱਕ ਘੜੀ 20-25 ਮਿੰਟ ਲੱਗੇ ਹੋਣਗੇ, ਇੰਨੇ ਸਮੇਂ ਦੇ ਵਿੱਚ ਉਹ ਜਿਹੜਾ ਕੁੱਤਾ ਸੀ
खड़ा खड़ा डिग पिया। तरफत मारत पगन कहो संकट बड़ बाड़ा। फिर वो कुत्ता तड़फण लग्या जो जहर ने असर किया सीना फट गया ते फिर पैर मार दे ते बड़ा भारी उन्हों दुख प्राप्त होया। लागुल ऐठत बैठ कब बैठत घर जाई। लोग कुत्ता हुण जदों जहर दा असर होया कदे पूछ नूं अकड़ाउंदे कदे बैठ जांदा है ते कदे चीकदा होया घर दे विच कमरे दे विच वड़ जांदा है। शब्द करत कब आए कै आगे लिट जाई। ते कदे गुरु महाराज दे सामने आके पौंकण लग जांदा है चौंकण लग जांदा ते लिट जांदा वी मैनूं बहुत तकलीफ हो रही है। लाल बिलोचन होए गए व्याकुलता पाए। लोग कवि जी कहंदे ने जहर वाला दही खा के जहर ने असर तो अपना करना ही सी ना कुत्ते दी अखां लाल हो गईयां ने ते बड़ी घबराहट नूं प्राप्त कर गया। इस प्रकार संकट लहयो सब कै अगवाए। उस कुत्ते ने गुरु महाराज दे भी सामने माता गंगा जी भी बैठे ने होर सिख संगतां भी ने सारयां दे सामने उस कुत्ते ने बड़ा भयानक दुख प्राप्त कीता। केतक चिर मह मर रहयो मुख दीन पसारे। किन्ने चिर बाद ओ कुत्ता बेचारा तड़फ तड़फ के मर गया ते मुख दीन पसारे ते फिर उन्हें अपना मुंह खोल दिता मुंह अड के ते जदों मरण लगिया। दंत निकासे वहर को गिर गुरु अगारे। लोग कुत्ता भी इना समझदार सी जदों ने देखिया हुण मेरे प्राण निकल लगे ने चाटा के गुरु महाराज दे सामने चरणा ते आके डिग पिया ते मुंह अड के दंद बाहर कढ लेने अपने जाने गुरु महाराज दे चरणा दे विच अरदास बेनती कर रहा है महाराज हुण तुसी मैनूं बचाउणा है तुसी मेरी रखिया करनी है। पग पंकज तब आपनो क्रूर केशवावा। यह है गुरु दा बिरद है ते कुत्ता ही सी ते गुरु महाराज सच्चे पातशाह ने अपने पवित्र चरणा कमलां दे अंगूठे नूं उस कुत्ते दे शरीर नूं मस्तक नूं सुहा दिता। गयो बिकुंठ बिबान चढ़ उत्तम पद पावा। ते जिहड़ी कुत्ते दी रूह सी ओहदी आत्मा सी विचों निकल के ओह भी बिबान ते चढ़ के बैकुंठ नूं चली गई है सचखंड विच चली गई है बहुत उत्तम पदवी नूं प्राप्त कीता है क्योंकि सतगुरु महाराज ने पहला ही इहदे नाल वादा कर लिया सी भी हुण पापियां दा पाप ते नंगा करना ही पैना है चल कोई गल नहीं जे तू मर भी गया ते तेरी परलोक विच कल्याण करांगे तू साडे नाल रहेगा तेनू विछड़ नहीं देवांगे। हुण कुत्ता परलोक गमन कर गया। सब देखत विस्माए गए कर हाहाकार। जदों सारिआं ने सामने वेख्या वी कुत्ता जहरीला दही खा के मर गया ते सारियां संगतां सारे हैरान हो गए ने ते हाहाकार मच पई। हर गोबिंद उभरे पले जन सुखद उदारा। सारियां संगतां ने आखिया बई वाहिगुरु दा शुकर है जो सारे जन सिख सेवकां नूं सुख देण वाले बहुता सुख देण वाले गुरु हरगोबिंद साहिब महाराज ने ओह बच गए ने जे किधरे ओह दही खा लैंदे ते उहनां दी वी हालत इही होणी सी। दोहरा जान खोट दिज दुष्ट को श्री गुर सह न सकाए। लोहण ओह कुत्ता गुरु महाराज दा बड़ा प्यारा सी अक्सर जी आपां किसी जानवर नूं भी घर विच रखदे आं ना ओहदे नाल भी मूंह पै ही जांदे इत्थे ते कुछ ज्यादा ही उहनूं तां बिड्डां ते भी चढ़ाई फिरदे ने ते अपने सोफियां ते भी लटाई फिरदे ने चक्की भी फिरदे ने चुम्मी चट्टी जांदे ने पर इन्ना वी नहीं चाहीदा। ठीक है इह जानवर ने रब दे जीव ने प्यार करो। लोक इत्थे कवि जी कहिंदे ने उस दुष्ट ब्राह्मण दी खोट नूं वेख के ओहदी बेईमानी नूं देख के गुरु महाराज तो बर्दाश्त नहीं होया। क्रोध करियो देखत पए जबहे सवान मृत पाए। लो जदों अखां दे सामने कुत्ता तड़फ तड़फ के मरिया है ना ते गुरु महाराज दे मन दे विच गुस्सा आया ते उस वेले देख के कुत्ते दी हालत गुरु महाराज ने बचन कह दिता। कबित जैसो दुख पायो सवान दुर्जन महान दिज। लो सतगुरु महाराज कहन लगे बामणा आ देख तेरी अखां दे सामने कुत्ते ने दही खाधे
ਹੁਣ ਇਹ ਤੈਨੂੰ ਪਤਾ ਤੂੰ ਇਹਦੇ ਵਿੱਚ ਕੀ ਮਿਲਾਇਆ ਹੋਇਆ ਸੀ, ਕਿਹੜੀ ਜ਼ਹਿਰ ਸੀ, ਪਰ ਇਹ ਵੇਖ ਤੇਰੀ ਅੱਖਾਂ ਦੇ ਸਾਹਮਣੇ ਦੁੱਖ ਪਾ ਕੇ ਮਰਿਆ ਹੈ। ਭਇਓ ਪ੍ਰਾਨ ਹਾਨ ਅਬ ਹਿਰਤ ਅਗਾਰੀ ਤੋਹੇ। ਤੇਰੀ ਅੱਖਾਂ ਦੇ ਸਾਹਮਣੇ ਨੇ ਦਹੀਂ ਖਾਧਾ ਤੇ ਹੋਰ ਵੀ ਸੰਗਤਾਂ ਵੇਖ ਰਹੀਆਂ ਨੇ ਤੇ ਸਾਰੀਆਂ ਦੇ ਅੱਖਾਂ ਦੇ ਸਾਹਮਣੇ ਇਹਦੀ ਮੌਤ ਹੋ ਗਈ ਹੈ। ਤੈਸੇ ਪਾਏ ਸੰਕਟ ਵਿਸਾਲ ਤਤਕਾਲ ਫਲ। ਤੇ ਜਿਵੇਂ ਕੁੱਤਾ ਮਰਿਆ ਨਾ ਸੂਲ ਦੇ ਨਾਲ, ਤੂੰ ਵੀ ਇਸੇ ਤਰ੍ਹਾਂ ਹੀ ਮਰੇ, ਇੰਨਾ ਦੁੱਖ ਭੋਗੇ ਕਿਉਂਕਿ ਤੇਰਾ ਜ਼ਹਿਰ ਵਾਲਾ ਦਹੀਂ ਖਾ ਕੇ ਕੁੱਤੇ ਨੇ ਇਸ ਤਰ੍ਹਾਂ ਦੀ ਤਕਲੀਫ਼ ਝੱਲੀ ਹੈ, ਹੁਣ ਤੈਨੂੰ ਵੀ ਝੱਲਣੀ ਪਵੇਗੀ, ਇਹਦਾ ਫਲ ਛੇਤੀ ਤੈਨੂੰ ਮਿਲਣਾ ਚਾਹੀਦਾ ਹੈ। ਮੂਰਖ ਅਜਾਨ ਜਾਣ ਤੇਰੋ ਤਨ ਨਾਸ਼ ਹੋਏ। ਤੇ ਮੂਰਖਾ ਤੂੰ ਅਣਜਾਣ ਹੋ ਕੇ ਇਹ ਕੰਮ ਕੀਤਾ ਤੇ ਇਸ ਗੱਲ ਨੂੰ ਸਮਝ ਲੈ, ਹੁਣ ਤੂੰ ਵੀ ਜਿਉਂਦਾ ਨਹੀਂ ਰਹਿ ਸਕੇਗਾ। ਜਿਵੇਂ ਕੁੱਤੇ ਦੀ ਮੌਤ ਹੋਈ ਹੈ, ਕੁੱਤੇ ਦੀ ਮੌਤ ਤੈਨੂੰ ਵੀ ਹੁਣ ਮਰਨਾ ਪੈਣਾ ਹੈ। ਐਸੇ ਗੁਰ ਬੈਨ ਪਣੇ ਸੁਨੇ ਸ਼੍ਰੋਣ ਮੂਡ ਵਿਪਰ। ਲੋ ਜਦੋਂ ਗੁਰੂ ਮਹਾਰਾਜ ਨੇ ਗੁੱਸੇ ਵਿੱਚ ਆ ਕੇ ਬਚਨ ਆਖੇ ਨਾ, ਜਿਵੇਂ ਕੁੱਤਾ ਮਰਿਆ ਦੁਸ਼ਟਾ ਤੂੰ ਵੀ ਐਵੇਂ ਮਰੀ, ਇਹ ਬਚਨ ਸੁਣ ਕੇ ਉਹ ਜਿਹੜਾ ਬ੍ਰਾਹਮਣ ਸੀ ਉਹ ਵੀ ਹੈਰਾਨ ਹੋ ਗਿਆ। ਉੱਠੇ ਅਸੂਲ ਤੇਹੀ ਛਿੰਨ ਗਿਰਿਓ ਤਰ ਭਇਓ ਮੋਹੇ। ਇਹਦੇ ਅੰਦਰ ਵੀ ਐਸਾ ਅਸੂਲ ਉੱਠਿਆ, ਪੇਟ ਵਿੱਚ ਦਰਦ ਸ਼ੁਰੂ ਹੋ ਗਿਆ ਤੇ ਇਹ ਵੀ ਹੇਠਾਂ ਜ਼ਮੀਨ ਤੇ ਡਿੱਗ ਪਿਆ, ਇਹਨੂੰ ਵੀ ਹੋਸ਼ ਨਾ ਰਹੀ, ਮੂਰਛਤ ਹੋ ਗਿਆ। ਲਿਟਤ ਕਰ ਹਾਏ ਹਾਏ ਨਾਸ ਹਾਏ ਅਬ। ਲਓ ਹੁਣ ਇਹ ਥੱਲੇ ਲਿਟਦਾ ਧਰਤੀ ਦੀ ਉੱਤੇ, ਹਾਏ ਹਾਏ ਕਰਦਾ, ਕੋਈ ਇਹਦੀ ਸਹਾਇਤਾ ਲਈ ਅੱਗੇ ਨਹੀਂ ਆ ਰਿਹਾ। ਪਰਿਓ ਅਰ ਰਾਏ ਦੁੱਖ ਪਾਏ ਸੋ ਤਰਤ ਦਰੋਹ। ਲਓ ਜਿਹੜਾ ਗੁਰੂ ਮਹਾਰਾਜ ਦੇ ਨਾਲ ਧੋਖਾ ਕਰਦਾ ਸੀ, ਈਰਖਾ ਦੁਐਸ਼ ਰੱਖਦਾ ਸੀ, ਇਹ ਵੀ ਹੁਣ ਦੁੱਖ ਪਾ ਕੇ ਗੁਰੂ ਮਹਾਰਾਜ ਦੇ ਸਾਰਿਆਂ ਦੇ ਸਾਹਮਣੇ ਇਹ ਵੀ ਸੂਲ ਦੇ ਨਾਲ ਇਹ ਤੜਫ ਰਿਹਾ ਹੈ। ਇੱਕ ਘੜੀ ਸੂਲ ਪਇਓ ਸੰਕਟ ਵਿਸਾਲ ਦਇਓ। ਤੇ ਇੱਕ ਘੜੀ 20-25 ਮਿੰਟ ਕੁੱਤਾ ਤੜਫਿਆ ਸੀ ਤੇ ਬ੍ਰਾਹਮਣ ਵੀ ਉਨਾ ਚਿਰ ਹੀ ਤੜਫਿਆ ਤੇ ਬੜਾ ਭਾਰੀ ਦੁੱਖ ਇਸ ਨੂੰ ਭੋਗਣਾ ਪਿਆ। ਫੇਰ ਮਰ ਗਯੋ ਹੱਥ ਪਾਇਨ ਪਸਾਰ ਕਰ। ਇਹ ਦੁਸ਼ਟ ਬ੍ਰਾਹਮਣ ਵੀ ਜਿਵੇਂ ਕੁੱਤਾ ਮਰਿਆ ਸੀ, ਕੁੱਤੇ ਦੀ ਮੌਤ ਇਹ ਵੀ ਮਰਿਆ ਹੈ, ਇਹਦੇ ਹੱਥ ਪਰ ਖਿਲਰੇ ਪਏ ਹਨ। ਮਰੇ ਦੋ ਹੇਰ ਕਰ ਬਿਸਮੇ ਬਡੇਰ ਸਭ। ਲੋ ਜਦੋਂ ਉਧਰੋਂ ਬ੍ਰਾਹਮਣ ਮਰਿਆ ਤੇ ਪਹਿਲਾਂ ਕੁੱਤੇ ਦੀ ਮੌਤ ਹੋਈ ਹੈ, ਦੋਹਾਂ ਨੂੰ ਮਰਿਆ ਵੇਖ ਕੇ ਵਿਹੜੇ ਦੇ ਵਿੱਚ ਸਾਰੇ ਗੁਰਸਿੱਖ ਮਾਈ ਭਾਈ ਹੈਰਾਨ ਹੋ ਰਹੇ ਹਨ। ਕਹੇ ਬਾਕ ਪ੍ਰਭੂ ਨੇ ਬਚਾਇਓ ਹਿਤ ਧਾਰ ਕਰ। ਤੇ ਜਿਹੜੇ ਗੁਰਸਿੱਖ ਨੇ ਮਾਈ ਭਾਈ ਉਹ ਕਹਿੰਦੇ ਨੇ ਆਪਸ ਵਿੱਚ ਬਚਨ ਵੀ ਸਾਹਿਬਜ਼ਾਦੇ ਨੂੰ ਅਕਾਲ ਪੁਰਖ ਨੇ ਬਚਾਇਆ, ਨਹੀਂ ਤੇ ਵੇਖ ਲੋ ਪਾਪੀ ਕੀ ਕਿੱਡਾ ਵੱਡਾ ਕਹਿਰ ਗੁਜ਼ਾਰਨ ਲੱਗੇ ਸਨ। ਪਾਪੀ ਇਨ ਕੀਨ ਕਹਾ ਠਾਣ ਕੈ ਕਪਟ ਮਹਾ। ਇਸ ਪਾਪੀ ਬ੍ਰਾਹਮਣ ਨੇ ਕਪਟ ਛਲ ਧੋਖਾ ਧਾਰਨ ਕਰਕੇ ਦੇਖ ਲੋ ਕਿੱਡਾ ਵੱਡਾ ਇਹ ਕਾਰਨਾਮਾ ਕਰ ਦੇਣਾ ਸੀ। ਦੇਖ ਕੋ ਪਲਾਏ ਰਹਾ ਪਿਓ ਨਾ ਪੁਕਾਰ ਕਰ। ਵੇਖ ਲੋ ਧੱਕੇ ਦੇ ਨਾਲ ਜ਼ਬਰਦਸਤੀ ਸਾਹਿਬਜ਼ਾਦੇ ਨੂੰ ਦਹੀਂ ਪਿਆਉਣ ਦਾ ਯਤਨ ਕੀਤਾ ਗਿਆ, ਪਰ ਧੰਨ ਸੀ ਸਾਹਿਬਜ਼ਾਦਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਉਹਨਾਂ ਨੇ ਦਹੀਂ ਬਿਲਕੁਲ ਨਹੀਂ ਛਕਿਆ, ਬਿਲਕੁਲ ਇਸ ਦੀ ਵਾਹ ਪੇਸ਼ ਨਹੀਂ ਚੱਲਣ ਦਿੱਤੀ, ਉੱਚੀ ਰੋਣ ਲੱਗ ਪਏ। ਅੰਸ਼ ਜਗਦੀਸ਼ ਕੀ ਸਰੀਰ ਤਰ ਧਰਿਓ ਆਏ ਕਰ। ਲੋ ਸੰਗਤਾਂ ਇਹ ਗੱਲ ਕਹਿੰਦੀਆਂ ਨੇ ਵੀ ਇਹ ਤੇ ਈਸ਼ਵਰ ਦੀ ਅੰਸ਼ ਹੈ ਸਾਹਿਬਜ਼ਾਦਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਇਹ ਤਾਂ ਰੱਬ ਦਾ ਅਵਤਾਰ ਨੇ, ਉਹਨਾਂ ਨੇ ਸਰੀਰ ਧਾਰਨ ਕੀਤਾ ਹੈ। ਨੰਦਰ ਤੁਮਾਰੋ ਕਰਾਮਾਤ ਕੋ ਉਧਾਰ ਕਰ। ਤੇ ਗੁਰੂ ਅਰਜਨ ਦੇਵ ਮਹਾਰਾਜ ਨੂੰ ਸਾਹਮਣੇ ਤੱਕ ਕੇ ਗੁਰਸਿੱਖ ਇਹ ਗੱਲ ਕਹਿੰਦੇ ਨੇ, ਮਹਾਰਾਜ ਤੁਹਾਡਾ ਸਾਹਿਬਜ਼ਾਦਾ ਵੀ ਕਰਾਮਾਤ ਦਾ ਮਾਲਕ ਹੈ, ਇਹਨੇ ਤਾਂ ਹੀ ਦਹੀਂ ਨਹੀਂ ਖਾਧਾ ਕਿਉਂਕਿ ਇਹਦੇ ਵਿੱਚ ਖੋਟ ਸੀ, ਇਹਦੇ ਵਿੱਚ ਜ਼ਹਿਰ ਮਿਲੀ ਹੋਈ ਸੀ। ਆਪ ਅਵਤਾਰ ਤੁਮ ਸਮਝਾਇਓ ਆਤਮਜ। ਲਓ ਮਹਾਰਾਜ ਤੁਸੀਂ ਤੇ ਪਹਿਲਾਂ ਹੀ ਗੁਰੂ ਅਵਤਾਰ ਹੋ ਤੇ ਜਿਹੜੇ ਤੁਹਾਡੇ ਸਾਹਿਬਜ਼ਾਦੇ ਨੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਉਹ ਵੀ ਅਵਤਾਰੀ ਪੁਰਸ਼ ਹਨ। ਅਪਰ ਜੇ ਹੋਤ ਮਾਰ ਦੇਤ ਨਾ ਬਚਤ ਹੈ। ਜੇ ਕੋਈ ਸਾਹਿਬਜ਼ਾਦੇ ਤੋਂ ਬਿਨਾਂ ਕੋਈ ਹੋਰ ਆਮ ਸਾਧਾਰਨ ਬੱਚਾ ਹੁੰਦਾ ਉਹਨੂੰ ਤਾਂ ਇਸਨੇ ਮਾਰ ਹੀ ਦੇਣਾ ਸੀ। ਆਮ ਸਾਧਾਰਨ ਬੱਚਿਆਂ ਨੂੰ ਕੀ ਪਤਾ ਹੁੰਦਾ, ਵਿਚਾਰੇ ਭੋਲੇ ਪਾਲੇ ਨਾਦਾਨ ਤਾਂ ਹੁੰਦੇ ਨੇ, ਉਹਨਾਂ ਨੂੰ ਜੋ ਮਰਜ਼ੀ ਦੇ ਦਿਓ ਮੂੰਹ 'ਚ ਪਾ ਲੈਂਦੇ ਨੇ, ਪਰ ਇਹ ਤਾਂ ਸਾਹਿਬਜ਼ਾਦਾ ਅਵਤਾਰੀ ਪੁਰਖ ਸੀ ਅਤੇ ਤੁਸੀਂ ਗੁਰੂ ਅਵਤਾਰ ਹੋ, ਤੁਹਾਡੇ ਸਾਹਿਬਜ਼ਾਦਾ ਵੀ ਅਵਤਾਰ ਸੀ ਤਾਂ ਕਰਕੇ ਬਚਾ ਹੋ ਗਿਆ। ਲੈ ਗਇਓ ਇਕਾਕੀ ਬਿਖ ਪਾਇ ਕੈ ਦਧੀ ਕੋ ਮੂੜ। ਦੇਖ ਲਓ ਮੂਰਖ ਇਕੱਲੇ ਸਾਹਿਬਜ਼ਾਦੇ ਨੂੰ ਚੁਬਾਰੇ ਵਿੱਚ ਲੈ ਗਿਆ,
ਤੇ ਉਸ ਪਾਪੀ ਨੇ ਦਹੀਂ ਦੇ ਵਿੱਚ ਜ਼ਹਿਰ ਮਿਲਾ ਦਿੱਤੇ। ਓਜ ਤੇ ਪਿਲਾਏ ਰਹੇ ਹੋ ਕਿਉਂ ਹੋ ਨਾ ਅਚਤ ਹੈ। ਦੇਖ ਲੋ ਧੱਕੇ ਦੇ ਨਾਲ ਦੋਵੇਂ ਹੱਥ ਪਕੜ ਕੇ ਤੇ ਧੱਕੇ ਦੇ ਨਾਲ ਜ਼ਬਰਦਸਤੀ ਪਿਆਉਣ ਦਾ ਯਤਨ ਕੀਤਾ, ਪਰ ਸਾਹਿਬਜ਼ਾਦ ਨੇ ਡਟ ਕੇ ਮੁਕਾਬਲਾ ਕੀਤਾ ਤੇ ਉਹਨੇ ਬਿਲਕੁਲ ਨਹੀਂ ਪੀਤਾ। ਸ੍ਰੀ ਹਰਗੋਬਿੰਦ ਕੀਨ ਜਤਨ ਬਿਲੰਦ ਆਪ। ਦੇਖ ਲੋ ਛੋਟੀ ਜਿਹੀ ਉਮਰ ਸੀ, 5 ਸਾਲ ਦੀ ਉਮਰ ਦੇ ਵਿੱਚ ਇਹਨਾਂ ਨੇ ਉਸ ਦੁਸ਼ਟ ਬ੍ਰਾਹਮਣ ਦਾ ਡਟ ਕੇ ਟਾਕਰਾ ਕੀਤਾ। ਮਾਰਿਓ ਮਹਾਪਾਪੀ ਪਾਪ ਪਾਵਕ ਤਚਤ ਹੈ। ਦੇਖ ਲੋ ਇਹ ਜਿਹੜਾ ਬੜਾ ਭਾਰੀ ਪਾਪ ਕਰਨ ਵਾਲਾ ਪਾਪੀ ਬ੍ਰਾਹਮਣ ਸੀ ਤੇ ਹੁਣ ਉਹਨੂੰ ਵੀ ਮੌਤ ਦੀ ਸਜ਼ਾ ਮਿਲੀ ਹੈ। ਆਜ ਪੀ ਜਨਮ ਨਯੋ ਭਯੋ ਬੜੇ ਭਾਗ ਜੁਤ। ਵੀ ਸਾਰੇ ਗੁਰਸਿੱਖ ਮਾਈ ਭਾਈ ਇਹ ਗੱਲ ਆਖਦੇ ਨੇ ਵੀ ਅੱਜ ਸਾਹਿਬਜ਼ਾਦੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਨਵਾਂ ਜਨਮ ਹੋਇਆ ਹੈ, ਇਹ ਤੇ ਬੜੇ ਭਾਗਾਂ ਵਾਲੇ ਪਾਕਸ਼ੀਲ ਸਾਹਿਬਜ਼ਾਦੇ ਹਨ। ਉਗਰਿਓ ਕਪਟ ਕੈਸੇ ਮੂਡ ਤੇ ਪਚਤ ਹੈ। ਲੋਕ ਕਹਿੰਦੇ ਨੇ ਵੀ ਕਿਵੇਂ ਮੂਰਖ ਦਾ ਛਾਲ ਪ੍ਰਗਟ ਹੋਣਾ ਸੀ, ਏਡਾ ਵੱਡਾ ਪਾਪ ਕਿਵੇਂ ਹਜ਼ਮ ਹੋ ਸਕਦਾ ਸੀ, ਕਿਵੇਂ ਪਚ ਸਕਦਾ ਸੀ। ਆਖਰ ਉਹ ਜਿਹੜਾ ਕਪੜ ਸੀ ਇੱਕ ਦਿਨ ਨੰਗਾ ਹੋਣਾ ਹੀ ਹੋਣਾ ਸੀ। ਕੀਨ ਕਿਉਂ ਕੁਕਰਮ ਅਧਰਮੀ ਭਰਮ ਕਰ। ਇਸ ਅਧਰਮੀ ਪਾਪੀ ਨੇ ਭਰਮ ਦੇ ਵਿੱਚ ਆ ਕੇ ਪਤਾ ਨੀ ਐਸਾ ਖੋਟਾ ਕੰਮ ਕਿਉਂ ਕੀਤਾ ਹੈ। ਕੌਣੇ ਸਿੱਖ ਲਾਇਓ ਬਿਖ ਦੈ ਕੈਸੇ ਸੰਵਾਰ ਨੂੰ। ਪਤਾ ਨੀ ਕਿਹਨੇ ਉਹਨੂੰ ਸਿਖਾਇਆ ਹੋਣਾ ਵੀ ਤੂੰ ਸਾਹਿਬਜ਼ਾਦੇ ਨੂੰ ਜ਼ਹਿਰ ਦੇ ਕੇ ਮਾਰ ਦੇ, ਇਹਦੇ ਪਿੱਛੇ ਕੋਈ ਨਾ ਕੋਈ ਹੱਥ ਤੇ ਜ਼ਰੂਰ ਹੋਵੇਗਾ। ਮਹਾਦੁਰ ਬੁੱਧੀ ਨਹੀਂ ਪਾਪ ਕੀ ਪਛਾਣ ਕਰੀ। ਦੇਖ ਲੋ ਐਸੀ ਖੋਟੀ ਬੁੱਧੀ ਵਾਲਾ ਪਾਪੀ ਸੀ, ਇਹਨੇ ਇਸ ਗੱਲ ਦੀ ਪਛਾਣ ਨਹੀਂ ਕੀਤੀ ਕਿੱਡਾ ਵੱਡਾ ਘੋਰ ਪਾਪ ਮੈਂ ਕਰ ਰਿਹਾ ਹਾਂ। ਕੋ ਜਨਮ ਪੈ ਚੰਡਾਰ ਕ੍ਰਿਤ ਕਾਰਨ। ਲੋਕ ਇਹ ਗੱਲ ਕਹਿੰਦੇ ਨੇ ਵੀ ਦੇਖ ਲੋ ਜਨਮ ਤੇ ਬ੍ਰਾਹਮਣਾਂ ਦੇ ਕਰਦਾ ਹੈ, ਬ੍ਰਾਹਮਣ ਉੱਚੀ ਜਾਤ ਮੰਨੀ ਗਈ ਹੈ, ਪਰ ਕੰਮ ਚੰਡਾਲਾਂ ਵਾਲੇ ਕਰਦੇ, ਕੰਮ ਚੂੜਿਆਂ ਵਾਲੇ ਕਰਦੇ, ਕਸਾਈਆਂ ਵਾਲੇ ਕਰ ਰਿਹਾ ਹੈ। ਜੈਸੇ ਕਾਜ ਕਰਿਓ ਤੈਸੋ ਪਾਇਓ ਹੈ ਬਿਲੰਬ ਬਿਨ। ਜਿਹੋ ਜਿਹਾ ਘੋਰ ਪਾਪ ਇਸਨੇ ਕੀਤਾ ਸੀ ਤੇ ਉਹਦਾ ਫਲ ਵੀ ਬਿਨਾਂ ਦੇਰ ਤੋਂ ਪ੍ਰਾਪਤ ਕਰ ਲਿਆ ਹੈ। ਮੂਰਖ ਮਹਾਨ ਕੀਨ ਕਾਹੂ ਨੇ ਸਿਖਾਰ ਨੂੰ। ਪਰ ਇਸ ਮਹਾਂਮੂਰਖ ਨੂੰ ਪਤਾ ਨੀ ਇਹੋ ਜਿਹੀ ਪੁੱਠੀ ਸਿੱਖਿਆ ਕਿਹਨੇ ਦਿੱਤੀ ਹੈ। ਭਰਿਓ ਹੈ ਕਰੂਪ ਹੇਰ ਸ੍ਰੀ ਗੁਰੂ ਜੀ ਤਿਸੀ ਬੇਰ। ਲੋ ਜਦੋਂ ਇਹ ਸਾਹਮਣੇ ਬੜੇ ਛੋਟੇ ਰੂਪ ਦੇ ਵਿੱਚ ਇਹ ਬ੍ਰਾਹਮਣ ਵੀ ਮਰਿਆ ਪਿਆ ਹੈ ਤੇ ਕੁੱਤਾ ਵੀ ਮਰਿਆ ਹੋਇਆ ਸੀ ਤੇ ਗੁਰੂ ਮਹਾਰਾਜ ਨੇ ਉਹਨਾਂ ਦੋਹਾਂ ਵੱਲ ਦੇਖਿਆ। ਸ਼ਬਦ ਬਣਾਇਓ ਫਿਰ ਕਿਨਸ ਉਚਾਰਨ। ਤੇ ਸਾਹਮਣੇ ਬ੍ਰਾਹਮਣ ਨੂੰ ਵੇਖ ਕੇ ਗੁਰੂ ਮਹਾਰਾਜ ਨੇ ਇੱਕ ਆਪਣੇ ਮੁਖਾਰ ਬੈਂ ਤੋਂ ਸ਼ਬਦ ਵੀ ਉਚਾਰਨ ਕੀਤਾ। ਉਹ ਸ਼ਬਦ ਅੱਗੇ ਕਵੀ ਜੀ ਲਿਖਦੇ ਹਨ। ਭੈਰੋ ਮਹੱਲਾ ਪੰਜਵਾ ਲੇਪ ਨਾ ਲਾਗੋ ਤਿਲਕਾ ਮੂਲ। ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਨੇ ਜਦੋਂ ਸਾਹਿਬਜ਼ਾਦੇ ਨੂੰ ਜ਼ਹਿਰ ਦਿੱਤੀ ਨਾ ਤੇ ਬਚਾਓ ਹੋਇਆ, ਉਸ ਵੇਲੇ ਸ਼ਬਦ ਉਚਾਰਨ ਕੀਤਾ। ਕਈ ਲੋਕ ਕਹਿੰਦੇ ਵੀ ਗੁਰਬਾਣੀ ਦੀ ਕੋਈ ਉਥਾਨਕਾ ਨਹੀਂ ਹੁੰਦੀ, ਜੇ ਉਥਾਨਕਾ ਨਹੀਂ ਹੁੰਦੀ ਆ ਸ਼ਬਦ ਕਿਵੇਂ ਲਿਖਿਆ ਗਿਆ। ਇਤਿਹਾਸ ਵਿੱਚ ਕਵੀ ਜੀ ਲਿਖਦੇ ਨੇ, ਹਜ਼ੂਰ ਫਰਮਾਉਂਦੇ ਨੇ ਲੇਪ ਨਾ ਲਾਗੋ ਤਿਲਕਾ ਮੂਲ, ਵੀ ਕਹਿੰਦੇ ਦੇਖ ਲਓ ਇਹ ਜਿਹੜਾ ਜ਼ਹਿਰ ਦਾ ਪ੍ਰਭਾਵ ਸੀ, ਮੂਲ ਦਾ ਅਰਥ ਹੈ ਮੂਲੋਂ ਹੀ, ਤਿਲ ਮਾਤਰ ਵੀ ਉਸਦਾ ਕੋਈ ਲੇਪ ਨਹੀਂ ਲੱਗ ਸਕਿਆ, ਇਹਦਾ ਮਤਲਬ ਥੋੜਾ ਜਿੰਨਾ ਵੀ ਜ਼ਹਿਰ ਦਾ ਸਾਹਿਬਜ਼ਾਦੇ ਤੇ ਕੋਈ ਅਸਰ ਨਹੀਂ ਹੋਇਆ। ਦੁਸ਼ਟ ਬ੍ਰਾਹਮਣ ਮੂਆ ਹੋਏ ਕੈ ਸੂਲ। ਇਹ ਜਿਹੜਾ ਦੁਸ਼ਟ ਬ੍ਰਾਹਮਣ ਸੀ ਇਹਦੇ ਪੇਟ ਵਿੱਚ ਸੂਲ ਹੋਇਆ ਤੇ ਸੂਲ ਦੇ ਨਾਲ ਇਹ ਮਰ ਗਿਆ, ਭਾਵ ਇਹ ਸਾਹਿਬਜ਼ਾਦੇ ਨੂੰ ਇਸ ਤਰ੍ਹਾਂ ਕਮੌਤ ਮਾਰਨਾ ਚਾਹੁੰਦਾ ਸੀ, ਉਲਟਾ ਇਹਨੂੰ ਇਸ ਤਰ੍ਹਾਂ ਇਹ ਖੋਟੀ ਮੌਤ ਪ੍ਰਾਪਤ ਹੋ ਗਈ ਹੈ। ਹਰ ਜਨ ਰਾਖੇ ਪਾਰ ਬ੍ਰਹਮ ਆਪ। ਸਾਹਿਬਜ਼ਾਦਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਵਾਹਿਗੁਰੂ ਦੇ ਦਾਸ ਨੇ, ਇਹਨਾਂ ਨੂੰ ਵਾਹਿਗੁਰੂ ਨੇ ਆਪ ਬਚਾ ਕੇ ਰੱਖ ਲਿਆ। ਪਾਪੀ ਮੂਆ ਗੁਰ ਪ੍ਰਤਾਪ। ਇਹ ਪਾਪੀ ਜਿਹੜਾ ਬ੍ਰਾਹਮਣ ਸੀ ਇਹ ਗੁਰੂ ਦੇ ਪ੍ਰਤਾਪ ਦਾ ਸਦਕਾ, ਭਾਵ ਗੁਰੂ ਦੇ ਬਚਨ ਹੋ ਗਏ ਨੇ, ਗੁਰੂ ਦੇ ਬਚਨਾਂ ਦਾ ਸਦਕਾ, ਗੁਰੂ ਦੇ ਪ੍ਰਤਾਪ ਦਾ ਸਦਕਾ ਉਹੀ ਆਪ ਹੀ ਮਰ ਗਿਆ ਹੈ। ਆਪਣਾ ਖਸਮ ਜਨ ਆਪ ਧਿਆਇਆ। ਰਹਾਉ ਵੀ ਪੜ੍ਹਨਾ ਹੈ। ਰਹਾਉ ਆਪਣਾ ਖਸਮ ਜਨ ਆਪ ਧਿਆਇਆ। ਰਹਾਉ ਵਿਸਰਾਮ ਦੇ ਕੇ ਸਤਿਗੁਰੂ ਫਰਮਾਉਂਦੇ ਨੇ ਆਪਣਾ ਖਸਮ ਜਨ ਆਪ ਧਿਆਇਆ, ਵੀ ਜਨ ਦਾਸ ਸਾਹਿਬਜ਼ਾਦੇ ਨੇ ਜਿਹੜਾ ਆਪਣਾ ਮਾਲਕ ਕੌਣ ਸੀ ਅਕਾਲ ਪੁਰਖ, ਉਸਨੂੰ ਸਾਹਿਬਜ਼ਾਦੇ ਨੇ ਆਪ ਚੇਤੇ ਕੀਤਾ। ਯਾਣਾ ਪਾਪੀ ਉਹ ਆਪ ਪਚਾਇਆ। ਇਹ ਜਿਹੜਾ ਬੇਸਮਝ ਨਾਦਾਨ ਪਾਪੀ ਬ੍ਰਾਹਮਣ ਸੀ
उस नूं वाहिगुरु ने आप ही मार के खपा दिता है। रब मात पिता अपने दास का रखवाला, वाहिगुरु आप ही सारिया दा माता पिता है ते अपने दास दा रखवाला बनिया। निंदक का माथा इहां उहां काला, निंदक इत्थे पृथ्वी वाल इशारा किया है भी ये निंदक ये जिहड़ा गुरु करदा निंदक प्रतिगा सी इहदा लोक ते परलोक विच मूह काला होया। जन नानक की परमेसर सुनी अरदास, गुरु अर्जन देव महाराज सच्चे पातशाह फरमाउंदे ने असीं तां दासा भाव धारण करके अकाल पुरख दे चरणा विच अरदास बेनती कीती सी ते वाहिगुरु ने सुन ली प्रवान कर ली। मलेश पापी पचिया भया निरास, ये जिहड़ा मलेश पापी ब्राह्मण ये हुण आप ही मर गया है ते जिहड़ा साहिबजादे नूं मारन आया सी ते ये आप ही मर गया है ते भया निराश ते हुण जिहड़ी पृथ्वी दी आसा ते पाणी फिर गया ओह निराश हो गया। ओहदे मन दी इच्छा सी ना वी गुरता गद्दी मेरे कर आवे, जे मैं गुरु नहीं बनिया ते मेरा पुत्तर तां गुरु बने, साडी वंश विच गुरता गद्दी आउणी चाहीदी है। हुण ओह भी निराश हो गया, हुण ओहदी आसा नूं वी बोर नहीं पवेगा। जदों मलेश पापी ब्राह्मण ही मर गया जहर देण वाला ते हुण ओहदी इच्छा कित्थों पूरी होणी सी, इह शब्द गुरु अर्जन देव महाराज ने ढुकवां उह समें उचारण कीता जदों साहिबजादे नूं ब्राह्मण वल्लों जहर दित्ती गई सी। अगे जिवें प्रसंग आवेगा उह आप संगतां ने कल नूं सरवण करना। सारी संगत दा बहुत बहुत धन्नवाद, होइयां भुल्लां चुक्कां लई खिमा करना। जन नानक की परमेसर सुनी अरदास, मलेश पापी पचिया भया निरास। वाहिगुरु जी का खालसा, वाहिगुरु जी की फतेह।